ताज़ा खबरां ते नवीं जानकारी भरपूर वीडियोज़ वेखण लई सबसक्राइब करो साडा यूट्यूब चैनल प्राइड पंजाब टीवी तो साडा फेसबुक पेज प्राइड पंजाब टीवी नूं फॉलो जरूर करो ते नाल ही नाल इस नूं लाइक भी कर लवो। जी का खालसा वाहेगुरु जी की फतेह। जी आ घर आ जी जिथे असीं अज आए हां। तुसीं देखो इस घर दा मूरला जंगला कोई नहीं, घर दियां विचों विंडो दिखाई दिंदियां बारियां, ग्रिलां कोई नहीं, पर्दे दिंदियां सीधे, ग्रिलां तोड़ियां बढ़ियां हुई, उपरला जंगला भी तोड़िया होया है नहीं गा। देखो उहदे चों लोहे की जिहड़ी ग्रिल सी कढ़ी हुई आ, थल्ले वाला भी, तो सिर्फ मेन गेट जरूर खड़े आ। ये भी कहे जां जिद्दण जरूरत पऊ वड्डी उद्दण मैनूं लगदा ये गेट भी ला के बेच देणगे। तो ये चिट्टे का असर आ जी, ये चिट्टे वालिआं दी कोठी आ। एक हसदा वसदा परिवार सी, मनजीता उहदा नां सी बाई दा, उहदे दो पुत, एक दा नां मनप्रीत, एक दा नां की है बाई, दूजा नां जस्सा। ते दो पुत इन्ने सोहणे सुनखे, आप बंदा चढ़ाई कर गया, शराब ज़्यादा पींदा सीगा, जमीन ज़्यादा सी, सारा कुछ सीगा। ते उस तो बाद उहदी घर वाली चिट्टा लाउण लग गई, टीके लाउण लग गई। ते उस तो बाद उहदे मुंडे सी, दसदे आ बाई जी हुणी 12 साल दा सी छोटा मुंडा, तां जदों चिट्टा लाउण लग गया, टीके लाउण लग गया। ते वड्डा मनप्रीत, हुण तिन्ने ही मां पुत टीके लाउंदे ने, नशा करदे ने, चिट्टे दे टीके लाउंदे ने। पूरी हालात आ, देखो बाई जी हुणी दसदे ने, आ ग्रिलां वी ला ला के बेचतीआं, लोहे दियां दरवाजे बारियां तों वी गे मूरले मेन जिहड़े आपां इत्थे लोहे दियां ग्रिलां सोहणियां बणियां, जंगले जिवें आह जंगला लाया बाई हुणां ने ना लोहे दा, इदां दा जंगला सी इत्थे वी, सारे पासे लगे सारा जंगला, भन भन के थौड़िआं नाल जंगले लाउंदे ने, तोड़दे ने। इक बाई इत्थे दसे, कहिंदा बाई जिन्नी मेहनत उह करदे ने जंगले लाउण नूं तोड़न नूं थौड़िआं नाल दुपहरे, ते उन्नी मेहनत जे उह करन दिहाड़ी ला के वी उन्ने पैसे कमा लैण जिन्नी उह जंगले तोड़न ते मेहनत करदे ने। ते इह पंजाब सरकार नूं साडी बेनती आ, इह पिंड आ जी माणक, माणक पिंड आ, जिला हैगा कपूरथला, तहसील आ जी फगवाड़ा, ते इह नमूने दे पिंडां चों गिणिआ जांदा पिंड। इक इह एरिए दा जाने कि एक नंबर दा पिंड आ, है ना जी। पंचायत खड़ी आ जी साडे कोले, इह पंचायत मैंबर खड़े ने बाई जी, की नाम? सुखनिंदर सिंह, गुरदयाल सिंह भी पंचायत मैंबर ने, बाकी उस साइड दे जी सरपंच साहब भी ने, ते पंचायत मैंबर भी ने साडे नाल आए। तो ये पंचायत की एड्डी सोहनी जिम्मेवारी आ भी पिंड नूं किन्ना सोहना इन्होंने बनाया होया, पर बाई कहिंदे इस मुद्दे ते आ के असी भी हार गए, भी असी भी हंभ गए, भी की करिए। असी एक बंदा सी जिहड़ा चिट्टा बेचदा सीगा, जिन्हें आके मुढ बन्निया साडे पिंड च, उहनूं फड़ाया, छुट के आ गया, थोड़े दिनों बाद कुछ भी नहीं कर सके। जिहड़े ला ला के मरी जांदे ने उन्हां नूं बथेरियां कोशिशां कर लईआं रल मिल के इन्हां ने ठीक करन दीआं। ਜਾਣੀ ਕਿ ਦੇਖੋ ਪੰਚਾਇਤ ਆ ਜਿਹੜੀ ਪਿੰਡ ਦੇ ਲੋਕ ਰਲ ਕੇ NRI ਭੈਣ ਭਰਾ ਪਿੰਡ ਨੂੰ ਸੋਹਣਾ ਬਣਾਇਆ, ਪਿੰਡ ਦੇ ਵਿੱਚ ਬੱਸ ਅੱਡਾ ਬਹੁਤ ਸੋਹਣਾ ਵਾ, ਪਿੰਡ 'ਚ ਗੇਟ ਬਣਿਆ, ਸੜਕਾਂ ਬਹੁਤ ਸੋਹਣੀਆਂ, ਸਾਰੇ ਡਸਟਬੀਨ ਰੱਖੇ ਹੋਏ ਆ, ਬੂਟੇ ਦਰਖਤ ਲਾਏ ਹੋਏ ਆ, ਪਰ ਆਹ ਮੁੱਦੇ 'ਤੇ ਆ ਕੇ ਪੰਚਾਇਤਾਂ ਵੀ ਕੁਛ ਕਰ ਨਹੀਂ ਪਾਈਆਂ। ਕਈ ਪਿੰਡਾਂ ਦੇ ਵਿੱਚ ਸਰਪੰਚਾਂ ਨੇ ਜਾਂ ਪੰਚਾਇਤਾਂ ਨੇ ਐਲਾਨ ਕਰਤਾ, ਜਿਹੜੇ ਮੁੰਡੇ ਨਸ਼ਾ ਵੇਚਦੇ ਸੀ ਉਹਨਾਂ ਨੂੰ ਥਾਣੇ ਫੜਾਇਆ, ਜਿਹੜੇ ਲਾਉਂਦੇ ਸੀ ਉਹਨਾਂ ਨੂੰ ਸੈਂਟਰਾਂ ਤੱਕ ਪਹੁੰਚਾਇਆ, ਪਰ ਜਦੋਂ ਥਾਣੇ ਫੜਾਏ ਸੀ ਜਿਹੜੇ ਉਹ ਛੁੱਟ ਕੇ ਆ ਗਏ, ਆ ਕੇ ਉਹਨਾਂ ਨੇ ਕੁੱਟਮਾਰ ਕਰਨੀ ਸ਼ੁਰੂ ਕਰਤੀ, ਕਿਤੇ ਪੰਚਾਇਤ ਮੈਂਬਰ ਘੇਰ ਕੇ ਉਹਦੇ ਮਾਰਤੀਆਂ ਸੱਟਾਂ, ਕਿਤੇ ਸਰਪੰਚ ਦੀ ਗੱਡੀ ਭੰਨਤੀ। ਤਾਂ ਫਿਰ ਹੌਲੀ ਹੌਲੀ ਪੰਚਾਇਤਾਂ ਵਾਲੇ ਵੀ ਡਰ ਗਏ ਵੀ ਆਪਾਂ ਕਾਹ ਨੂੰ ਦੁਸ਼ਮਣੀ ਮੁੱਲ ਲੈਣੀ ਆ, ਸਰਕਾਰ ਵੱਲੋਂ ਕੋਈ ਕਦਮ ਚੁੱਕਿਆ ਜਾਵੇ, ਫਿਰ ਕੋਈ ਹੱਲ ਨਿਕਲਣਾ ਜੀ ਇਹਦਾ। ਅੱਜ ਇੱਕ ਬੜੇ ਗੰਭੀਰ ਮੁੱਦੇ ਦੀ ਅਸੀਂ ਗੱਲ ਕਰਨ ਲਈ ਪਹੁੰਚੇ ਹਾਂ। ਇਸ ਮੁੱਦੇ ਦੀ ਗੰਭੀਰਤਾ ਦਾ ਅੰਦਾਜ਼ਾ ਇੱਥੋਂ ਲਾਇਆ ਜਾ ਸਕਦਾ ਵੀ ਇੱਕ ਮਾਂ ਆਪਦੇ ਪੁੱਤ ਦੇ ਨਾਲ ਟੀਕਾ ਲਾ ਰਹੀ ਹੈ ਸਾਂਝਾ, ਅੱਧਾ ਟੀਕਾ ਪੁੱਤ ਅਤੇ ਅੱਧਾ ਮਾਂ, ਦੋ ਨਿੱਕੇ ਨਿੱਕੇ ਪੁੱਤ ਉਹਨੇ ਆਪਦੇ ਇਸ ਤਰੀਕੇ ਨਾਲ ਆਪਣੇ ਨਾਲ ਹੀ ਟੀਕਿਆਂ 'ਤੇ ਲਾ ਲਿਆ ਵੀ ਅੱਜ ਘਰ ਦੇ ਗੇਟ ਗ੍ਰਿਲਾਂ ਸਭ ਪੱਟ ਕੇ ਵੇਚਦੇ ਆ, ਅਤੇ ਅੰਦਰ ਉਹ ਸ਼ਾਇਦ ਪਈ ਆ, ਉਹਨੂੰ HIV ਪੋਜ਼ੀਟਿਵ ਆ ਸ਼ਾਇਦ ਜਾਂ ਕਿਵੇਂ ਆ, ਇਹ ਵੀ ਗੱਲ ਸਾਹਮਣੇ ਆਈ ਆ ਨਿਕਲ ਕੇ। ਪਰ ਅਸੀਂ ਅੱਜ ਕੋਸ਼ਿਸ਼ ਕਰਾਂਗੇ ਇਸ ਘਰ ਦੀ ਜਿਹੜੀ ਇੱਕ ਤਰਾਸਦੀ ਆ, ਇਸ ਸਾਡੇ ਸਮਾਜ ਦੀ, ਸਾਡੇ ਪੰਜਾਬ ਦੀ, ਉਹਨੂੰ ਦਿਖਾ ਕੇ ਕਿ ਤਾਂ ਜੋ ਅਸੀਂ ਜਾਗਰੂਕ ਕਰ ਸਕੀਏ, ਸਾਡੀ ਸਰਕਾਰ ਨੂੰ ਅਸੀਂ ਸੁਚੇਤ ਕਰ ਸਕੀਏ ਵੀ ਭਰਾਵੋ ਤੁਹਾਡੀਆਂ ਭਗਵੰਤ ਸਿੰਘ ਮਾਨ ਜੀ ਬੜੀ ਵੱਡੀ ਜ਼ਿੰਮੇਵਾਰੀ ਬਣਦੀ ਆ, ਹੁਣ ਤੁਹਾਨੂੰ ਬੜੇ ਵੱਡੇ ਮਾਰਜਨ ਨਾਲ ਜਿਤਾਇਆ ਲੋਕਾਂ ਨੇ, ਹੁਣ ਤੁਸੀਂ ਸੁੱਖ ਦੀ ਨੀਂਦ ਨਹੀਂ ਸੌਂ ਸਕਦੇ ਜਦ ਤੱਕ ਇਹਦਾ ਚਿੱਟੇ ਵਾਲਾ ਮੁੱਦਾ ਨਹੀਂ ਖਤਮ ਹੁੰਦਾ ਜੀ। ਅਤੇ ਆਹ ਪੰਚਾਇਤ ਖੜੀ ਆ,
पंचायत दे विच साडियां भैणां भी पिंड दीआं खड़ियां वा भैण साडी जिहने सानूं दस्सिआ असीं धन्नवाद करदे हां। उह साडी छोटी भैण दा जिहदे इस घर इस पिंड च पेके आ उह कहिंदी वीरे मैनूं इन्ना ज़्यादा इस गल दा सीगा वी निक्के निक्के जवाक खत्म होई जांदे आ ते वी फिर मैं यही सोचिआ वी घट्टो घट्ट मनुखता दी सेवा वालिआं नूं फोन करके तां दस्सीए तां फिर भैण उहनां ने सानूं फोन कीता वीडियो बणा के भेजी ये माता जी ने नाल डंडा लैके आए इतने डांग लैके तो इन्हां दे घरे बढ़ के वीडियो बना के सानू जिहड़ी भेजी वो वीडियो भी असीं लावांगे इहदे उपर। वो मुंडा अंदर ना बड़न देवे मूहरे खड़ गया है ना भी मैं नहीं अंदर बड़न दिंदा थोनों हुण उहदी माता उपर तीन मंजिली कोठी आ इह हुण असीं देखदे आ आपां हुण अंदर जाण दा कोई है जी रस्ता कोई होर उधर नहीं पिछे दी नाले तुसीं कहिंदे कंध कुंध घट आ आजो वीर जी इधर दी आजो हुण तुसी शाह जी खड़ जाओ इत्थे सरपंच साहब आजो तुसी ले आयो जी सब्बल जी ते ओ छोटे वीरे ओ जसे ओ मनप्रीत ओ वीरे असीं तुहाडे भले लई आए आ ਵੀਰੇ ਹੁਣੀ ਦੱਸਦੇ ਆ ਵੀ ਅੰਦਰ ਹੀ ਨੇ ਉਹ ਹੈ ਨਾ ਅਤੇ ਜੇ ਅੰਦਰ ਹੀ ਆ ਤਾਂ ਅਸੀਂ ਵੀਰੇ ਬਾਹਰ ਆ ਕੇ ਸਾਡੇ ਨਾਲ ਮਾੜੀ ਜੀ ਗੱਲ ਕਰ ਲਓ ਭੈਣ ਦਾ ਕੀ ਨਾਮ ਆ ਜੀ ਕੁੜੀ ਦਾ ਕੁੜੀ ਦਾ ਕੀ ਨਾਮ ਜੀ ਕੁੜੀ ਕੁੜੀ ਜਿਹੜੀ ਨੂੰਹ ਹੈ ਇਸ ਘਰ ਦੀ ਉਹ ਕੁੜੇ ਸਰਜੀਤ ਕੁੜੇ ਸਰਜੀਤ ਭੈਣ ਅਸੀਂ ਤੁਹਾਡੀ ਮਦਦ ਲਈ ਆਏ ਆ ਭੈਣੇ ਭੈਣੇ ਤੁਹਾਡਾ ਤੁਹਾਡੇ ਬੱਚਿਆਂ ਦਾ ਖਿਹੜਾ ਛੁੱਟ ਜੂ ਇਸ ਗੰਦ ਤੋਂ ਇਸ ਨਸ਼ੇ ਤੋਂ ਸਰਜੀਤ ਭੈਣੇ ਆਰੇ ਪੜਦਾ ਹਿਲਦਾ ਜੇ ਸਰਜੀਤ ਭੈਣੇ ਹਾਂ ਹਾਂ ਹੈਗਾ ਅੰਦਰ ਆ ਕਰਿਓ ਪਰਦਾ ਪਾਸੇ ਕਰਿਓ ਭੈਣੇ ਹਾਂਜੀ ਹਾਂ ਹਾਂ ਖੋਲਦੇ ਹਾਂ ਉਹ ਗਏ ਸੱਬਲ ਲੈਣ ਆਹਦੇ ਆ ਗਿਆ ਵੀਰਾ ਲੈ ਕੇ ਹੈਗੇ ਉੱਧਰ ਮੁੰਡੇ ਖੜੇ ਸਾਡੇ ਨਾਲ ਦੇ ਖੜੇ ਮੁੰਡੇ ਇਹ ਪੰਚਾਇਤ ਦੀ ਹਾਜ਼ਰੀ ਜੀ ਸਰਪੰਚ ਸਾਹਿਬ ਪੰਚਾਇਤ ਮੈਂਬਰ ਖੜ੍ਹੇ ਨੇ ਸਰਪੰਚ ਸਾਹਿਬ ਖੜ੍ਹੇ ਨੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਅਸੀਂ ਇਸ ਘਰ ਜਾ ਰਹੇ ਹਾਂ ਤਾਂ ਜੋ ਇਸ ਘਰ ਦੀ ਕੋਈ ਮਦਦ ਹੋ ਸਕੇ। ਆ ਜਾਓ ਵੀਰ ਜੀ ਸਾਰੇ ਨਗਰ ਦੇ ਆਓ ਵੀਰੇ ਨਾਲ ਆ ਜਾਓ ਘਬਰਾਓ ਨਾ ਅੱਜ ਚੰਗੇ ਕੰਮ ਲਈ ਆਪਾਂ ਹਾਂ ਡਰਨ ਦੀ ਲੋੜ ਨਹੀਂ ਅੱਜ। ਦੇਖੋ ਜੀ ਘਰ 'ਚ ਤੁਸੀਂ ਦੱਸੋ ਕੀ ਬੱਚਿਆ ਕੀ ਨਾਮ ਆ ਤੁਹਾਡਾ ਆਂਟੀ ਦਲਵੀਰ ਕੌਰ ਇਹ ਆਂਟੀ ਦੀ ਦਲੇਰੀ ਆ ਤੁਸੀਂ ਦੱਸੋ ਇਸ ਘਰ 'ਚ ਕਿਹੜੀ ਚੀਜ਼ ਬਚੀ ਆ ਆਹ ਦੇਖੋ ਦੇਖੋ ਜੀ ਆਹ ਘਰ ਆ ਆਹ ਚਿੱਟੇ ਵਾਲਿਆਂ ਦੇ ਆਹ ਹਾਲਾਤ ਆ ਚਿੱਟੇ ਦੇ ਦੇਖੋ ਜੀ ਕੋਈ ਦਰਵਾਜ਼ਾ ਨਹੀਂ ਕੋਈ ਬਾਰੀ ਨਹੀਂ ਕੁਛ ਨਹੀਂ ਛੱਡਿਆ ਜੀ ਇੱਥੇ ਦੇਖੋ ਲਓ ਯਾਨੀ ਕਿ ਗ੍ਰਿਲ ਤਾਂ ਕੋਈ ਵੀ ਨਹੀਂ ਰਹੀ ਜਿਹੜੀਆਂ ਗ੍ਰਿਲਾਂ ਰਾਖੀ ਲਈ ਲਾਈ ਜਾਂਦੀਆਂ ਨਾ ਘਰ ਦੀਆਂ ਰਾਖੀ ਕਿਹਦੀ ਕਰਨੀ ਆ ਘਰ 'ਚ ਬਚਿਆ ਹੀ ਨਹੀਂ ਕੁਛ ਆਹ ਦੇਖੋ ਆਹ ਵੱਢ ਕੇ ਜੀ ਜਿਹੜੀ ਰੇਲਿੰਗ ਲੱਗੀ ਪੌੜੀ रसोई च भी देखो कुछ नहीं आ रसोई है जी घर दी आ देखो स्टील दी सिंख हुंदी आ सिंख भी पट के बेचती आ चिट्टे दे हालात आ जी मुख्यमंत्री साहब ਦੇਖੋ ਮੁੱਖਮੰਤਰੀ ਸਾਹਿਬ ਦੇਖੋ ਅੱਜ ਝਾਤ ਮਾਰੋ ਪੰਜਾਬ ਦੇ ਇਸ ਘਰ ਤੇ ਮਾਨਕ ਪਿੰਡ ਆ ਫਗਵਾੜਾ ਤਹਿਸੀਲ ਆ ਤੇ ਜ਼ਿਲ੍ਹਾ ਕਪੂਰਥਲਾ ਬਾਈ ਦਬਾਬਾ ਏਰੀਆ ਬਾਈ ਸਰਮੌਰ ਏਰੀਆ ਅੱਜ ਹੈ ਆ ਜਾਓ ਆਓ ਭੈਣੇ ਨਾਲ ਆਓ ਨਾਲ ਆਓ ਭੈਣੇ
ਲੱਗੋ ਭੈਣੇ ਨਾਲ ਮਾੜਾ ਜਿਹਾ ਕੋਈ ਨਾ ਮੇਰੀ ਭੈਣ ਅੱਜ ਇਸ ਤੋਂ ਵੱਡਾ ਪੁੰਨ ਨਹੀਂ ਕੋਈ ਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਅੱਜ ਸਾਡੀਆਂ ਪੰਜਾਬ ਦੀਆਂ ਮਾਈਆਂ ਦੁਖੀ ਆ ਇਹਨਾਂ ਦੇ ਪੁੱਤ ਇਹਨਾਂ ਦੀ ਅੱਖਾਂ ਦੇ ਸਾਹਮਣੇ ਮਰ ਰਹੇ ਨੇ ਇਹ ਕਹਿੰਦੇ ਆ ਭੈਣਾਂ ਕਹਿੰਦੀਆਂ ਮਾਈਆਂ ਕਹਿੰਦੀਆਂ ਅਸੀਂ ਲੱਗਦੀਆਂ ਮੂਹਰੇ ਕਿਉਂਕਿ ਉਹ ਦਲਵੀਰ ਕੌਰ ਮਾਤਾ ਜੀ ਨੇ ਉਹ ਦੱਸਦੇ ਨੇ ਕਹਿੰਦੇ ਪੁੱਤ ਇਹ ਹੱਥੀਂ ਲਾਏ ਬੂਟੇ ਸਾਡੇ ਸਾਹਮਣੇ ਮੱਚੀ ਜਾਂਦੇ ਨੇ ਸਾਡੇ ਸਾਹਮਣੇ ਖਤਮ ਹੋਈ ਜਾਂਦੇ ਨੇ ਦਰਦ ਆਉਂਦਾ ਕਹਿੰਦੀ ਦੁੱਖ ਲੱਗਦਾ ਉਹ ਵਾਹਿਗੁਰੂ ਜੀ ਹੈਗਾ ਵੀ ਇੱਥੇ ਹੈ ਕੋਈ ਜੀ ਹੈਗਾ ਕੋਈ ਇੱਥੇ ਆ ਜਾ ਭੈਣੇ ਆ ਜਾ ਮੇਰੀ ਭੈਣ ਡਰਦੀ ਕਿਉਂ ਆ ਘਬਰਾ ਨਾ ਤੂੰ ਅਸੀਂ ਤੇਰੇ ਮਦਦ ਲਈ ਆਏ ਹਾਂ ਮੇਰੀ ਭੈਣ ਪਹਿਲਾਂ ਤਾਂ ਮੂੰਹ ਤੇ ਰੁਮਾਲ ਬੰਨ ਮਾਸਕ ਬੰਨ ਲਾ ਲੈ ਫੜ ਮੈਂ ਯੂਜ਼ ਨਹੀਂ ਕੀਤਾ ਹਜੇ ਮਾਸਕ ਇਹ ਤੂੰ ਮੇਰੀ ਛੋਟੀ ਭੈਣ ਆ ਠੀਕ ਆ ਘਬਰਾਉਣਾ ਨੀਗਾ ਤੇਰਾ ਨਾਂ ਕੀ ਹੈ ਭੈਣੇ ਸੰਦੀਪ ਤੇਰੇ ਬੇਟੇ ਦੋ ਕੀ ਨਾਂ ਉਹਨਾਂ ਦੇ ਉਹਨਾਂ ਦੇ ਕੀ ਨਾਮ ਆ ਮੁੰਡਿਆਂ ਦੇ ਜਸਕਰਨ ਆ ਚੁੰਨੀ ਲੈਣਾ ਸਿਰ ਤੇ ਲੈ ਲਾ ਚੁੰਨੀ ਸੈੱਟ ਢੱਕ ਲਾ ਫਿਕਰ ਨਹੀਂ ਸੈੱਟ ਢੱਕ ਲਾ ਇੰਨਾ ਸੈੱਟ ਢੱਕ ਲਾ ਭੈਣੇ ਹਾਂ ਤੂੰ ਫਿਕਰ ਨਹੀਂ ਕਰਨਾ ਅਸੀਂ ਸਾਰਾ ਨਗਰ ਆਇਆ ਭੈਣ ਹੁਣੀ ਆਏ ਨੇ ਆ ਭੈਣ ਹੈਗੇ ਆ ਜੀ ਭੈਣ ਇੱਥੇ ਆ ਜਾਓ ਉੱਥੇ ਬਾਹਰ ਹੀ ਆਪਾਂ ਆ ਜਾਓ ਇੱਥੇ ਰਸ਼ ਕਰ ਆ ਜਾਓ ਭੈਣੇ ਇੱਥੇ ਇੱਕ ਮਿੰਟ ਗੱਲ ਕਰਦੇ ਹਾਂ ਬਾਹਰ ਖੜ ਕੇ ਘਬਰਾਓ ਨਾ ਤੁਸੀਂ ਸਾਡੀਆਂ ਛੋਟੀਆਂ ਭੈਣ ਆ ਤੂੰ ਮੇਰੀ ਤੇਰੇ ਬੇਟਿਆਂ ਦੀ ਜ਼ਿੰਦਗੀ ਬਚ ਜੂਗੀ ਤੂੰ ਚਾਹੁੰਦੀ ਹੈ ਭੈਣੇ ਤੇਰੇ ਬੱਚੇ ਜ਼ਿੰਦਗੀ ਬਚ ਜੂ ਕਿੱਥੇ ਲਾਉਂਦੇ ਸੀ ਜਿਹੜੇ ਟੀਕੇ ਅੱਛਾ ਜੀ ਆ ਜਾ ਬਾਹਰ ਆ ਦੂਜਾ ਮੁੰਡਾ ਲੱਭਿਆ ਜੀ ਇਹਨਾਂ ਦਾ ਉਹ ਵੀ ਇੱਥੇ ਹੀ ਆ ਜੀ ਮੁੰਡਾ ਇੱਕ ਹੈਂਜੀ ਨਹੀਂ ਉੱਪਰ ਹੀ ਆ ਜੀ ਉੱਪਰ ਦੇਖੋ ਤੁਸੀਂ ਸਤਿ ਸ਼੍ਰੀ ਅਕਾਲ ਜੀ ਉੱਤੇ ਦੇਖ ਕੇ ਆਓ ਨਹੀਂ ਉੱਪਰ ਖੜੇ ਨਹਿਰ ਦੇ ਕੀ ਨਾ ਕੀ ਹਾਲ ਹੋਇਆ ਜੀ ਬਹੁਤ ਸੋਹਣੀ ਸੀ ਕੋਈ ਨਾ ਆਹ ਫੋਟੋਆਂ ਦੇਖੋ ਜੀ ਲੱਗੀਆਂ ਹੋਈਆਂ ਹਨਾ ਆ ਦੇਖੋ ਉਹ ਵਾਹਿਗੁਰੂ ਸੱਚਾ ਪਾਤਸ਼ਾਹ ਗੁਟਕਾ ਸਾਹਿਬ ਪਏ ਨੇ ਦੇਖੋ ਆਹ ਇਹ ਵੀਰ ਮਨਜੀਤ ਮਨਜੀਤਾ ਬਾਈ ਹਨਾ ਧਾਲੀਵਾਲ ਕੀ ਲਿਖਿਆ ਜੀ ਇਹ ਟਡਵਾਲ ਮਨਜੀਤ ਸਿੰਘ ਟਡਵਾਲ ਆ ਬਾਈ 1976 'ਚ ਜੰਮਿਆ ਸੀ 1920-11 ਦੇ ਵਿੱਚ ਚੜ੍ਹਾਈ ਕਰ ਗਿਆ ਬਾਈ ਹਨਾ ਅਤੇ ਇਹ ਦੋਨੇ ਬੱਚਿਆਂ ਦੀ ਤਸਵੀਰ ਆ ਟਡਵਾਲ ਵੀਰ ਦੇ ਨਾਲ ਹਨਾ ਮਨਜੀਤ ਦੇ ਨਾਲ ਆ ਨਿੱਕਾ ਗੋਦੀ ਚੱਕਿਆ ਹੋਇਆ ਦੂਜਾ ਉਹਨੂੰ ਗੋਦੀ ਚੱਕੀ ਖੜਾ ਵਾ ਇਹ ਆਮ ਘਰਾਂ ਦੀਆਂ ਤਸਵੀਰਾਂ ਹੀ ਆ ਆਪਣੇ ਆਮ ਘਰਾਂ 'ਚ ਇੱਦਾਂ ਹੀ ਹੁੰਦੀਆਂ ਗੁਰੂ ਸਾਹਿਬ ਦੀਆਂ ਵੀ ਇੱਥੇ ਤਸਵੀਰਾਂ ਹਨਾ ਲੱਗੀਆਂ ਹੋਈਆਂ ਨਾਲ ਅਤੇ ਆਹ ਸ਼ਾਇਦ ਦਾਦਾ ਜੀ ਹੋਣਗੇ ਹਨਾ ਇਹਨਾਂ ਦੇ ਬੱਚਿਆਂ ਦੇ ਫੁੱਫੜ ਜੀ ਆ ਅਤੇ ਇਹ ਫਾਦਰ ਸਾਹਿਬ ਮਨਜੀਤ ਸਿੰਘ ਦੀ ਹਨਾ ਆਹ ਬੱਚਿਆਂ ਨੇ ਦੋਨਾਂ ਦੀਆਂ ਤਸਵੀਰਾਂ ਹਨਾ ਅਤੇ ਤੁਸੀਂ ਦੇਖੋ ਜੀ ਸ਼੍ਰੀ ਗੁਟਕਾ ਸਾਹਿਬ ਪਏ ਨੇ ਹਨਾ ਘਰ ਦੀ ਆਹ ਦੇਖੋ ਆਹ ਪਿਛਲੀਆਂ ਬਾਰੀਆਂ ਪਰਦੇ ਉੱਡੀ ਜਾਂਦੇ ਆ ਦਰਵਾਜ਼ੇ ਬਾਰੀਆਂ ਵੀ ਖਿੱਚ ਕੇ ਐਲਮੀਨੀਅਮ ਦੇ ਸੀਗੇ ਉਹ ਵਾਹਿਗੁਰੂ ਆਹ ਤਾਂ ਚਗਾਠ ਵੀ ਲੈ ਗਏ ਲਾ ਕੇ ਨਾ ਹਾਂ ਕਿਉਂਕਿ ਪਹਿਲਾਂ ਗਰਿੱਲਾਂ ਪੱਟੀਆਂ ਫਿਰ ਦਰਵਾਜ਼ੇ ਪੱਟੇ ਬਾਰੀਆਂ ਲਾਈਆਂ ਉਹ ਵੇਚੀਆਂ ਹੁਣ ਆ ਚਗਾਠਾਂ ਨਾ ਜੀ ਇਹ ਆ ਚਗਾਠਾਂ ਉਹਦੀਆਂ ਜਿਸਤੀ ਦੀਆਂ ਲੋਹੇ ਦੀਆਂ ਅਤੇ ਹੁਣ ਇਹ ਪੱਟਣੀਆਂ ਸ਼ੁਰੂ ਕਰਤੀਆਂ ਸੀਗੀਆਂ ਉਹ ਪੱਟਣਾ ਕਰਕੇ ਆ ਦੇਖੋ ਤੇੜਾਂ ਆ ਗਈਆਂ ਵੱਡੀਆਂ ਵੱਡੀਆਂ ਕਿਉਂਕਿ ਐਡਾ ਘਣ ਚਲਾਉਂਦੇ ਆ ਥੋੜ੍ਹਾ ਓਹੋ ਵਾਹ ਰੱਬਾ ਉਹ ਕਹਿੰਦੇ ਨਹਿਰ ਤੇ ਖੜੇ ਬਾਈ ਕਹਿੰਦਾ ਦੇਖੋ ਜੀ ਆਹ ਆ ਦੇਖੋ ਆ ਜੰਗਲੇ ਆ ਲੋਹੇ ਦੇ ਜੰਗਲੇ ਦੇਖੋ ਕਿੱਦਾਂ ਇੱਕ ਹੋਰ ਤੁਹਾਨੂੰ ਥੋੜ੍ਹਾ ਬਰੀਕੀ ਦੀ ਚੀਜ਼ ਦਿਖਾਉਣਾ ਆਹ ਸ਼ੰਖ ਆ ਜੀ ਆ ਸ਼ੰਖ ਦੇ ਵਿੱਚੋਂ ਟੂਟੀ ਆ ਨਾ ਤੋੜ ਕੇ ਕੱਢ ਲਈ ਜਾਣੀ ਕਿ ਇਹ ਕਿਉਂਕਿ ਆਹ ਸ਼ੰਖ ਵਿਕ ਨਹੀਂ ਸਕਦਾ ਅਤੇ ਟੂਟੀ ਆ ਜਿਹੜੀ ਉਹ ਵਿਕ ਸਕਦੀ ਸੀ ਸਟੀਲ ਦੀ ਜਾਂ ਪਿੱਤਲ ਦੀ ਹੋਣੀ ਆ ਅਤੇ ਆਹ 1000-2000 ਦਾ ਸ਼ੰਖ ਤੋੜਤਾ ਇੱਕੋ 300 ਦੀ ਟੂਟੀ ਪਿੱਛੇ ਆਹ ਦੇਖੋ ਆਹ ਗਰਿੱਲਾਂ ਆਹ ਥੋੜੇ ਮਾਰ ਮਾਰ ਕੇ ਤੋੜੀਆਂ ਹੋਈਆਂ ਆਹ ਦੇਖੋ ਉਹਦਾ ਅੰਦਰਲਾ ਸਟਰਕਚਰ ਖੜਾ ਵਾ ਲੱਗਿਆ ਹੋਇਆ ਬਿਜਲੀਆਂ ਤੋੜਤੀਆਂ
आ बारियां लगियां सी जिहड़ियां है ना बारियां भी है नहीं वह भी ला के बेच दियां ते जिन्हां दे घरां च लगणगियां बारियां जिन्हां दे घरां दे विच जाके ग्रिलां फिट होणगियां आ बारियां तां कोई घरां वाले खरीदते होणगे ना अगला कहिंदा चल 100 दी मिलदी है लै लैंदे आपां ला लांगे 100 200 400 दे चक्कर च मुंडे ने ग्रिलां आ देखो आ घर दे उत्ते किन्नी सोहणी ग्रिल लगी है ना इदां दी ओह ग्रिल इस घर च भी लगी सीगी पर आ देखो हाँ ओदा लब पी जी भेने मां कहिंदी वी मैं बंदे वांगू इस पिंड च विचरदी आ पर अज ये मुंडा जस्सा अच्छा मनप्रीत अनप्रीत देखो कितना सोहना ना अनप्रीत वॉलीबॉल बहुत बढ़िया खेलता है ऐसे वॉलीबॉल खेलता है बहुत ही ज्यादा बढ़िया है हुण तुहाडे पिंड दी वॉलीबॉल दी टीम भी बहुत बढ़िया है ना हां जी हां वॉलीबॉल खेलदे सके ते काफी जानी बढ़िया सीगा मुंडा एकदम किन्ने साल हो गए वीरे मेनू जिथे तक शाका 6-7 साल तो उत्ते हो गए इन्हां नु लग्गिया नु मेनू 5 साल हो गए इन्हां दे घर में बड़ी नहीं पै दरवाजे आ देखो आ लोहे दियां आ भी आ देखो पत्ती आ देखो आ टुटी नहीं पत्ती आ पत्ती नूं तोड़न वास्ते किन्ना जोर लाया देखो आ पत्ती ना टुटी नहीं उन्हां तों ते इहनूं तोड़न लई किन्ना जोर लाया ते पर इहदी नाल दी जिहड़ी ग्रिल आ उह तां लै गए पट के उह ਬਾਈ ਲੱਭ ਲਓ ਮਾੜਾ ਜਿਹਾ ਪਿੰਡ ਵਾਲਿਆਂ ਨੂੰ ਬੇਨਤੀ ਆ ਵੀਰੇ ਲੱਭ ਲਓ ਆਲੇ ਦੁਆਲੇ ਜੇ ਕਿਤੇ ਮਿਲਦੇ ਆ ਵੀਰੇ ਲੱਭ ਲਿਆਓ ਵੀਰੇ ਥੋੜੀ ਜਿਹੀ ਮਦਦ ਕਰੋ ਰਲ ਕੇ ਦੇਖੋ ਬਾਈ ਜੀ ਸਾਰਾ ਨਗਰ ਇਕੱਠਾ ਹੋ ਰਿਹਾ ਸਾਰੇ ਚਾਹੁੰਦੇ ਆ ਸਾਰੇ ਹੀ ਚਾਹੁੰਦੇ ਆ ਵੀ ਭਲਾ ਹੋ ਜਾਵੇ ਇਸ ਪਿੰਡ ਦਾ ਇਸ ਪਰਿਵਾਰ ਦਾ ਆ ਦੇਖੋ ਜੀ ਘਰ ਆ ਦੇਖੋ ਉਹ ਮੇਰਾ ਮਾਲਕ ਆ ਦੇਖੋ ਕਿੱਡੀ ਕੋਠੀ ਤੋੜਤੀ ਉਹ ਬਾਈ ਚਿੱਟੇ ਨੇ ਉਹ ਦੇਖੋ ਚਿੱਟੀ ਆ ਚਿੱਟੇ ਨੇ ਪੱਟਤੀ ਓਏ ਓਏ ਕੋਠੀ ਦੇਖੋ ਬਾਈ ਆ ਦੇਖੋ ਭਰਾਵੋ ਉਹ ਸਰਕਾਰ ਚਲਾਉਣ ਵਾਲੇ ਉਹ ਦੇਖੋ ਯਾਰ ਉਹ ਡੀ ਸੀ ਸਾਹਿਬ ਦੇਖੋ ਜੀ ਡੀ ਜੀ ਪੀ ਸਾਹਿਬ ਇਹ ਤੁਹਾਡੇ ਪੰਜਾਬ ਦੀਆਂ ਤਸਵੀਰਾਂ ਇਹ ਕੋਈ ਮੰਨ ਲਓ ਸੀਰੀਆ ਦੇ ਵਿੱਚ ਜਾਂ ਜਿੱਥੇ ਉੱਥੇ ਹੁਣ ਯੂਕਰੇਨ ਦੀਆਂ ਤਸਵੀਰਾਂ ਨਹੀਂ ਵੀ ਇੱਥੇ ਬੰਬ ਡਿੱਗਿਆ ਵਾ ਇਹ ਕੀਵ ਸ਼ਹਿਰ ਦੀਆਂ ਤਸਵੀਰਾਂ ਨਹੀਂ ਹੈਗੀਆਂ ਇਹ ਪੰਜਾਬ ਦਾ ਪਿੰਡ ਆ ਜੀ ਇੱਕ ਮਾਣਕ ਪਿੰਡ ਮਸ਼ਹੂਰ ਪਿੰਡ ਨਮੂਨੇ ਦਾ ਪਿੰਡ ਆ ਬਾਈ ਫਗਵਾੜਾ ਤਹਿਸੀਲ ਅਤੇ ਕਪੂਰਥਲਾ ਜ਼ਿਲ੍ਹਾ ਬਾਈ ਆ ਦੇਖੋ ਨਾ ਸਹੀ ਬਾਈ ਇੱਥੇ ਆ ਕੀਵ ਦੀਆਂ ਤਸਵੀਰਾਂ ਨਹੀਂ ਹੈਗੀਆਂ ਆ ਦੇਖੋ ਆ ਇਹਦੇ ਵਿੱਚੋਂ ਕੀ ਕੱਢਿਆ ਗਿਆ ਹੋਊਗਾ ਤੁਸੀਂ ਸਮਝਦੇ ਹੋ ਇਹਦੇ ਵਿੱਚ ਇੱਕ ਬੈਟਰੀ ਹੁੰਦੀ ਆ ਅਤੇ ਇੱਕ ਪਿੱਤਲ ਦਾ ਇਹਦੇ ਨਾਲ ਲੱਗਿਆ ਨਿਊਜ਼ਲਾਂ ਨਾਜ਼ਲਾਂ ਸਿਸਟਮ ਉਹ ਪੱਟ ਕੇ ਬੈਟਰੀ ਬੂਟਰੀ ਕੱਢ ਕੇ ਆ ਜਦੋਂ ਉਹਨਾਂ ਦਾ ਬਾਪੂ ਕਿਤੇ ਲਿਆਇਆ ਹੋਊ ਮੁੱਲ ਜਾਂ ਕਿੰਨੇ ਦੀ ਆਈ ਹੋਊਗੀ ਅਤੇ ਉਹ ਵਾਹਿਗੁਰੂ ਇਸ ਘਰ 'ਚ ਕੋਈ ਵਿਕਣ ਵਾਲੀ ਚੀਜ਼ ਸੀ ਜਿਹੜੀ ਬਚੀ ਨਹੀਂ ਸਭ ਵੇਚਤੀਆਂ ਬਾਈ ਜੀ ਸਭ ਵੇਚਤੀਆਂ ਇਹਨਾਂ ਨੇ ਮੁੰਡਿਆਂ ਨੇ ਆ ਦੇਖੋ ਉਹ ਗ੍ਰਿਲ ਉਹ 'ਚ ਵੀ ਹੈ ਨਹੀਂ ਥਮਲੇ ਵੀ ਪੱਟ 'ਤੇ ਦੇਖੋ ਉਹ ਥਮਲੇ ਸੀ ਇੱਦਾਂ ਦੇ ਬਣੇ ਹੋਏ ਹੈ ਨਾ ਅੱਛਾ ਤੁਸੀਂ ਆ ਪਲਾਟ 'ਚ ਇਹਨਾਂ ਦਾ ਹੀ ਆ ਦੇਖੋ ਇੱਥੇ ਖਾੜਾ ਬਣਾਇਆ ਸੀ ਅਨਪ੍ਰੀਤ ਨੇ ਅਤੇ ਜੱਸੇ ਹੋਣਾ ਨੇ ਇੱਥੇ ਘਰ 'ਚ ਹੀ ਖਾੜਾ ਬਣਾਇਆ ਹੋਇਆ ਸੀਗਾ ਵੀ ਘੁਲਦੇ ਹੁੰਦੇ ਸੀ ਬਾਈ ਕਹਿੰਦਾ ਅਸੀਂ ਅਤੇ ਬਾਈ ਇੱਥੇ ਹੈ ਘੁਲਣ ਨੂੰ ਕੀ ਬਚਿਆ ਬਾਈ ਇੱਥੇ ਤਾਂ ਛੱਡਿਆ ਹੀ ਕੁਛ ਨਹੀਂ ਬਾਈ ਆ ਦੇਖੋ ਜੀ ਆ ਖਾਰਕੀਵ ਦੀਆਂ ਤਸਵੀਰਾਂ ਜੀ ਇਹ ਯੂਕਰੇਨ ਦਾ ਬੰਬ ਡਿੱਗਿਆ ਜੀ ਇੱਥੇ ਚਿੱਟੇ ਨਾਲ ਭਰਿਆ ਹੋਇਆ ਕਿਹੜੇ ਭੈਣ ਹਾਂ ਹਾਂ ਹੈਗਾ ਨੰਬਰ ਜਾ ਕੇ ਆਏ ਉੱਪਰ ਦੇਖਿਓ ਤੁਸੀਂ ਇੱਕ ਵਾਰੀ ਕੱਢਿਓ ਕਿਹੜਾ ਜਾ ਕੇ ਆਏ ਬਾਈ ਹੁਣੀ ਸਤਨਾਮ ਉੱਪਰ ਦੇਖੋ ਤਾਂ ਲੈ ਭੈਣੇ ਉਹਨਾਂ ਦਾ ਨੰਬਰ ਤੁਹਾਡੇ ਬੇਟੇ ਦਾ ਕਿੱਥੇ ਕੀ ਭੈਣ ਭੈਣੇ ਤੁਸੀਂ ਮਾਸਕ ਲਾ ਕੇ ਰੱਖੋ ਮਾੜਾ ਜਿਹਾ ਭੈਣੇ ਆਹ ਮਾਸਕ ਲਾ ਲਓ ਜਾਂ ਆਹ ਕਰ ਲਓ ਇੱਦਾਂ ਪੜਦਾ ਜਿਹਾ ਕੀ ਨਾਮ ਭੈਣੇ ਮੁੰਡੇ ਦਾ ਜੱਸੇ ਦਾ ਨੰਬਰ
ਹੈਲੋ ਕੌਣ ਆਪਣਾ ਜੱਸਾ ਵੀਰੇ ਕਿ ਅਨਪ੍ਰੀਤ ਹੈ ਅਨਪ੍ਰੀਤ ਅਨਪ੍ਰੀਤ ਰੋਂਗ ਨੰਬਰ ਨੀ ਵੀਰੇ ਤੇਰੇ ਪਿੰਡ ਘਰੇ ਖੜੇ ਹਾਂ ਅਸੀਂ ਆਏ ਤੇਰੀ ਮੰਮੀ ਨਾਲ ਗੱਲ ਕਰ ਆਪਣੀ ਨਾਲ ਗੱਲ ਕਰੋ ਭੈਣੇ ਉਹੀ ਬੋਲਦਾ ਸੀ ਨਾ ਉਹੀ ਬੋਲਦਾ ਸੀ ਨਾ ਆ ਨੰਬਰ ਉਹਦਾ ਹੀ ਆ 97898 97798 97798 ਕਵਰ ਕਰ ਲੈਣਾ ਸਤਾਨਵੇਂ ਬਿਆਲੀ ਨੌ ਚਾਹੁੰਦੇ ਸੱਚੀ ਦੱਸ ਅਸੀਂ ਮਾੜਾ ਨਹੀਂ ਕਰਨਾ ਹੈ ਅਸੀਂ ਚਾਹੁੰਦੇ ਭੈਣੇ ਤੇਰੇ ਪੁੱਤ ਠੀਕ ਹੋ ਜਾਣ ਉਹ ਦੁਬਾਰਾ ਖੇਡਣਾ ਪਿੱਛੇ ਖਾੜਾ ਬਣਾਇਆ ਸੀ ਨਾ ਘੁੜਨ ਨੂੰ ਪਹਿਲਾਂ ਇਹਨਾਂ ਨੇ ਮੁੰਡਾ ਦੱਸਦਾ ਜਿਹੜਾ ਉਹਨਾਂ ਦੇ ਨਾਲ ਘੁੜਦਾ ਸੀਗਾ ਤੇ ਉਹ ਚਾਹੁੰਦੇ ਆ ਤੂੰ ਵਾਲੀਬਾਲ ਖੇਡੇ ਤੇਰਾ ਪੁੱਤ ਅਨਪ੍ਰੀਤ ਪੜ੍ਹਾਈ ਕਰੇ ਜਾਂ ਮੰਨ ਲਓ ਜੋਬ ਕਰਨ ਕੋਈ ਚੰਗੀ ਨੌਕਰੀ ਮਿਲੇ ਉਹਨਾਂ ਨੂੰ ਸਰਕਾਰੀ ਜਾਂ ਕੁਛ ਹੋਰ ਉਸ ਤੋਂ ਬਾਅਦ ਇਸ ਘਰ ਦੀਆਂ ਰੌਣਕਾਂ ਜਿਹੜੀਆਂ ਗਰਿੱਲਾਂ ਗੇਟ ਜਦੋਂ ਭੈਣੇ ਗਰੇਟ ਗਰਿੱਲਾਂ ਲਾ ਕੇ ਲੈ ਕੇ ਜਾਂਦੇ ਆ ਤੂੰ ਫਿਰ ਰੋਕਦੀ ਨੀ ਉਹਨਾਂ ਨੂੰ ਭੈਣੇ ਰੋਕਦੇ ਆ ਹਾਂ ਫਿਰ ਕੀ ਕਹਿੰਦੇ ਆ ਫਿਰ ਉਹ ਨਹੀਂ ਮੰਨਦੇ ਹੈਗੇ ਹੁਣ ਦੱਸੋ ਕੁੱਟਣ ਮਾਰਨ ਪੈਂਦੇ ਆ ਹਾਂਜੀ ਮੈਂ ਤਾਂ ਹੁਣ ਕੱਲੀ ਆ ਉਧਰ ਕੋਈ ਆਉਂਦਾ ਹੀ ਨਹੀਂ ਇੱਥੇ ਕੋਈ ਹੈਲਪ ਨੂੰ ਕੋਈ ਸੁਣਦਾ ਹੀ ਨਹੀਂ ਹੈਗਾ ਅੱਛਾ ਕੋਈ ਨਹੀਂ ਆਉਂਦਾ ਹੁਣ ਤੇਰੀ ਮਦਦ ਲਈ ਪਰ ਪਹਿਲਾਂ ਜਦੋਂ ਆਉਂਦੇ ਸੀਗੇ ਕਹਿੰਦੇ ਉਦੋਂ ਤੁਸੀਂ ਨਹੀਂ ਸੀ ਮੰਨਦੇ ਉਦੋਂ ਤੁਸੀਂ ਪਹਿਲਾਂ ਜਦੋਂ ਲੋਕ ਮਦਦ ਕਰਦੇ ਸੀ ਆਸ ਪਾਸ ਦੇ ਤੁਹਾਡੇ ਰਿਸ਼ਤੇਦਾਰ ਵੀ ਉਦੋਂ ਤੁਸੀਂ ਵੀ ਨਹੀਂ ਸੀ ਮੰਨਦੇ ਕਹਿੰਦੇ ਉਦੋਂ ਤੁਸੀਂ ਨਹੀਂ ਸੀ ਆਖੇ ਲੱਗਦੇ ਹੁਣ ਤੁਸੀਂ ਟੀਕੇ ਛੱਡ ਤੇ ਲਾਉਣੇ ਨਹੀਂ ਮੈਂ ਤਾਂ ਠੀਕ ਨਹੀਂ ਪਹਿਲਾਂ ਲਾਉਂਦੇ ਸੀਗੇ ਤੁਸੀਂ ਨਹੀਂ ਕੋਈ ਨਹੀਂ ਉਹੀ ਕਰਦੇ ਆ ਨਸ਼ਾ ਪਹਿਲਾਂ ਤੁਸੀਂ ਵੀ ਕਰਦੇ ਸੀਗੇ ਦੇਖੋ ਔਰ ਨਿਸ਼ਾਨ ਨਾਲ ਨਾੜਾਂ ਖੜੀਆਂ ਹੱਥਾਂ ਦੀਆਂ ਆ ਦੇਖੋ ਹੱਥਾਂ ਦੀਆਂ ਆ ਦੇਖੋ ਭੈਣੇ ਆ ਦੇਖੋ ਤੁਸੀਂ ਪਿੱਛੇ ਰਹਿਣਾ ਕਾਕਾ ਹਰੇ ਮੇਰੇ ਕੋਈ ਨਿਸ਼ਾਨ ਨਹੀਂ ਹੈਗਾ ਕੁਝ ਨਹੀਂ ਉਹ ਨਹੀਂ ਇਹ ਤਾਂ ਦੱਸਾਂ ਮੇਰੀ ਉਦੋਂ ਮੈਂ ਮਾੜੀ ਹੋ ਗਈ ਨਾ ਪਹਿਲਾਂ ਮੈਂ ਮੋਟੀ ਹੋ ਤੁਹਾਨੂੰ ਦਿਸੀ ਚਲੋ ਤਾਂ ਭੈਣੇ ਜਦੋਂ ਹੁਣ ਆਪਾਂ ਹਸਪੀਟਲ ਐਡਮਿਟ ਕਰਾਵਾਂਗੇ ਨਾ ਉੱਥੇ ਜੇ ਕੋਈ ਤੁਸੀਂ ਕਰੋਗੇ ਨਾ ਪਤਾ ਲੱਗ ਜਾਣਾ ਵਾ ਤੁਹਾਨੂੰ ਵੀ ਚੈੱਕਅਪ ਆਪਾਂ ਕਰਾ ਲੈਂਦੇ ਆਪਾਂ ਨਾ ਤੁਸੀਂ ਤੇ ਅਸੀਂ ਚਾਹੁੰਦੇ ਹਾਂ ਵੀ ਤੇਰਾ ਭਲਾ ਹੋ ਜਾਵੇ ਮੇਰੀ ਭੈਣ ਤੇਰੇ ਪਰਿਵਾਰ ਦਾ ਭਲਾ ਹੋ ਜਾਵੇ ਤੇਰੇ ਬੱਚਿਆਂ ਦਾ ਭਲਾ ਹੋ ਜਾਵੇ ਕੋਈ ਨਹੀਂ ਮੇਰਾ ਠੀਕ ਹੈ ਮੇਰੇ ਨਿਆਣੇ ਹੋ ਜਾਣ ਠੀਕ ਬਸ ਹਾਂਜੀ ਮੈਨੂੰ ਸਮਝ ਆਇਆ ਮੈਨੂੰ ਆਪਣਾ ਮੰਮੀ ਹੁਣਾਂ ਦਾ ਨੰਬਰ ਦਿਓ ਕਿ ਫੋਨ ਕਰੀਏ ਆਪਾਂ ਉਹਨਾਂ ਨੂੰ ਪੇਕਿਆਂ ਦਾ ਨੰਬਰ ਯਾਦ ਨਹੀਂ ਇਹ ਅਨਪ੍ਰੀਤ ਚੱਕੂਗਾ ਹੁਣ ਤੁਸੀਂ ਗੱਲ ਕਰੋ ਤੁਸੀਂ ਕਹੋ ਆ ਜਾ ਘਰੇ ਆ ਜਾ ਹੈਲੋ ਅਨਪ੍ਰੀਤ ਹੈਲੋ ਅਨਪ੍ਰੀਤ ਹੈਲੋ ਹਾਂ ਅਨਪ੍ਰੀਤ ਘਰੇ ਕਦੋਂ ਘਰੇ ਘਰੇ ਮੈਂ ਕਦੋਂ ਅੱਛਾ ਲੈ ਕੇ ਆ ਹੀ ਰਹੇ ਲੱਗਦਾ ਕੋਈ ਕੋਈ ਨਾ ਦੇਖਦੇ ਆ ਭੈਣੇ ਇੱਕ ਤੇਰੇ ਸਾਹਮਣੇ ਟੀਕੇ ਲਾਉਂਦੇ ਰਹਿੰਦੇ ਮੁੰਡੇ ਹੈ ਭੈਣੇ ਟੀਕੇ ਨਹੀਂ ਕਦੀ ਲਾਉਂਦੇ ਟੀਕੇ ਤਾਂ ਨਹੀਂ ਲਾਏ ਕਦੀ ਉਹਦਾ ਸਮਾਨ ਉੱਥੇ ਪੰਨੀ ਤੇ ਲਾਉਂਦੇ ਆ ਸੁੰਘਦੇ ਆ ਸਮੈਕ ਪੀਂਦੇ ਆ ਜਿਵੇਂ ਉਹ ਕਰਦੇ ਅੱਗ ਜੀ ਲਾ ਕੇ ਥੱਲੇ ਤੇਰੇ ਸਾਹਮਣੇ ਲਾਉਂਦੇ ਰਹਿੰਦੇ ਆ ਦੁਬਾਰਾ ਬਾਰ ਬਾਰ ਮੌਕਾ ਨੀ ਮਿਲਣਾ ਇਹ ਅਸੀਂ ਅੱਜ ਹਿੰਮਤ ਕਰਕੇ ਆਏ ਆ ਪਿੰਡ ਨੇ ਤੇਰੇ ਨੇ ਹਿੰਮਤ ਕੀਤੀ ਆ ਤਾਂ ਤੇਰੇ ਨਹੀਂ ਨਹੀਂ ਭੈਣ ਮੇਰੀ ਅਸੀਂ ਤੇਰੀ ਮਦਦ ਲਈ ਆਏ ਆ ਯੂਟਿਊਬ ਵਾਲਾ ਕਿਉਂਕਿ ਮਸਲਾ ਕੀ ਆ ਸਾਡਾ ਸੋਸ਼ਲ ਮੀਡੀਆ ਤੇ ਅਸੀਂ ਸੰਸਥਾ ਚਲਾਉਂਦੇ ਹਾਂ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ
ਅਸੀਂ ਲੋਕਾਂ ਨੂੰ ਲਵਾਰਸ ਲੋਕਾਂ ਨੂੰ ਚੱਕਦੇ ਹਾਂ ਸੜਕਾਂ ਤੋਂ, ਅਸੀਂ ਇੱਦਾਂ ਦੀ ਮਦਦ ਨਹੀਂ ਕਰਦੇ ਇੱਦਾਂ ਦੀ, ਪਰ ਇਸ ਘਰ ਦੀ ਮਦਦ ਅਸੀਂ ਤਾਂ ਕਰਦੇ ਵੀ ਪਿੰਡ ਦੋ ਪੁੱਤ ਨੇ ਨੌਜਵਾਨ ਇੱਕ ਮਾਂ ਦੇ, ਜੇ ਉਹ ਬਚ ਜਾਣ, ਇੱਕ ਮਾਂ ਵਾ ਜਿਹੜੀ ਘਰ ਦੇ ਵਿੱਚ ਵਿਡੋ ਹੋ ਗਈ ਹੈ ਵਿਚਾਰੀ, ਤੇਰਾ ਘਰ ਦੇ ਦਰਵਾਜ਼ੇ ਬਾਟ ਸਭ ਪੱਟਤੇ ਤੇਰੇ ਸਾਹਮਣੇ, ਤੁਹਾਡਿਆਂ ਨਾਲ ਤੋੜ ਤੋੜ ਲੈ ਕੇ ਜਾਂਦੇ ਨਾ ਸਮਾਨ। ਅਸੀਂ ਯੂਟਿਊਬ 'ਤੇ ਵੀਡੀਓ ਦਿਖਾਉਣ ਦਾ ਮਕਸਦ ਸਾਡਾ ਕੋਈ ਇਹ ਨਹੀਂ ਹੈਗਾ ਭੈਣੇ ਵੀ ਅਸੀਂ ਤੁਹਾਡੀ ਬਦਨਾਮੀ ਕਰਨ ਲਈ ਆਏ ਹਾਂ, ਪਰ ਸਾਡਾ ਮਕਸਦ ਆ ਵੀ ਸਾਡੇ ਮੁੱਖ ਮੰਤਰੀ ਨੂੰ ਪਤਾ ਲੱਗੇ ਸਾਡੇ ਜੇ ਹੁਣ ਤੇਰੀ ਮਦਦ ਲਈ ਕੋਈ, ਤੂੰ ਆਪ ਦੱਸ ਦੇ ਕੋਈ ਆਇਆ, ਸਾਡੀ ਸਰਕਾਰਾਂ ਦਾ ਫਰਜ਼ ਨਹੀਂ ਬਣਦਾ ਇੱਦਾਂ ਦੇ ਸਿਸਟਮ ਬਣਾਉਣ। ਘੱਟੋ ਘੱਟ ਤੂੰ ਜਾ ਕੇ ਸ਼ਿਕਾਇਤ ਕਰੇ ਆਉਂਦੀ ਵੀ ਮੈਂ ਆਪਦੇ ਪੁੱਤਾਂ ਨੂੰ ਠੀਕ ਕਰਨਾ ਚਾਹੁੰਦੀ ਹਾਂ, ਉਹ ਸਿਸਟਮ ਹੁੰਦਾ ਇੱਕ ਕੰਮ ਕਰਦਾ, ਤੇਰੇ ਪੁੱਤ ਨੂੰ ਉੱਥੇ ਰੱਖ ਦੇ, ਉਹ 6 ਮਹੀਨੇ ਸਾਲ 'ਤੇ ਇਲਾਜ ਕਰਦੇ, ਠੀਕ ਕਰਕੇ ਉਹਨੂੰ ਭੇਜ ਦੇ, ਚਾਹੀਦਾ ਨਹੀਂ ਸੀ ਸਿਸਟਮ ਇੱਦਾਂ ਦਾ। ਅਸੀਂ ਇਹੀ ਚਾਹੁੰਦੇ ਹਾਂ ਭੈਣ ਮੇਰੀ, ਇਹ ਵੀਡੀਓ ਪਾਉਣ ਦਾ ਸਾਡੀ ਦਾ ਮਕਸਦ ਇਹੀ ਆ ਵੀ ਉਹਨਾਂ ਦੇ ਕੰਨ ਖੁੱਲ੍ਹਣ ਵੀ ਅੱਜ ਇੱਕ ਮਾਂ ਕਿੰਨੀ ਮਜਬੂਰ ਹੋ ਗਈ ਆ, ਉਹ ਆਪਦੇ ਪੁੱਤ ਨੂੰ ਆਪਦੇ ਸਾਹਮਣੇ ਮਰਦਾ ਦੇਖਦੀ ਆ ਰੋਜ਼, ਉਹ ਆਪਦਾ ਇਕੱਲੀ ਇਕੱਲੀ ਐਟਨਾ ਬਣਾਇਆ ਹੋਇਆ ਘਰ ਸੁਪਨਿਆਂ ਦਾ ਉਹ ਟੁੱਟਦਾ ਦੇਖ ਰਹੀ ਆ ਰੋਜ਼, ਉਹਦਾ ਪੁੱਤ 3-3 ਘੰਟੇ ਲਾ ਕੇ ਇੱਕ ਗ੍ਰਿਲ ਪੱਟਦਾ ਨਸ਼ਾ ਖਾਣ ਲਈ, ਉਹ ਗ੍ਰਿਲ ਪੱਟ ਕੇ ਫਿਰ ਵੇਚ ਕੇ ਆਉਂਦਾ, ਗ੍ਰਿਲ ਵੇਚਣ ਵਾਲੇ ਕੌਣ, ਇੱਥੋਂ ਲੈ ਕੇ ਜਾਂਦੇ ਆ ਕੇ ਗ੍ਰਿਲ ਵਾਲੇ, ਉਹ ਤੋੜ ਕੇ ਲੈ ਕੇ ਜਾਂਦੇ ਆ, ਜਿਹੜੇ ਕਬਾੜੀਏ ਆਉਂਦੇ ਉਹ ਆਪ ਆ ਕੇ ਤੋੜ ਕੇ ਲੈ ਜਾਂਦੇ ਆ ਕਿ ਇਹ ਤੋੜਦੇ ਨੇ ਮੁੰਡੇ? ਨਹੀਂ, ਤੋੜ ਦਿੰਦੇ ਆ, ਆਪ ਹੀ ਤੋੜ ਦਿੰਦੇ? ਹਾਂਜੀ। ਤੁਸੀਂ ਰੋਕਦੇ ਨੀ ਗਈ ਪੁੱਤ ਆਪਣਾ ਤਾਂ ਘਰ ਆਓ, ਇਕੱਲੀ ਇਕੱਲੀ ਕੋਈ ਕੋਈ ਬੱਚੀ ਨੀ ਗ੍ਰਿਲ, ਤੇਰੇ ਸਾਹਮਣੇ ਪੱਟ ਕੇ ਲੈ ਕੇ ਆਉਂਦੇ, ਤੁਸੀਂ ਰੋਕਦੀ ਨੀ ਭੈਣੇ ਫਿਰ ਇਹਨਾਂ ਨੂੰ? ਨਹੀਂ ਰੁਕਿਆ। ਫਿਰ ਕੀ ਕਹਿੰਦੇ ਆ? ਤੇਰੇ ਵੀ ਨਿਸ਼ਾਨ ਕਿਵੇਂ ਕੋਲ ਮਾਰਦੇ ਮੂਰਦੇ, ਤੇਰੇ ਵੀ ਮਾਰਦੇ ਆ ਮੂੰਹ ਤੇ ਦੇਖੋ ਸੱਟਾਂ ਦੇ ਨਿਸ਼ਾਨ ਵੱਜੇ ਕਿੰਨੇ ਬਣੇ ਹੋਏ, ਨਹੀਂ ਆਰੇ ਖਰੀਂਡ ਆਏ ਹੋਏ ਭੈਣੇ, ਨੀਲ ਪਏ ਹੋਏ, ਤੈਨੂੰ ਕੁੱਟਦੇ ਮਾਰਦੇ ਦੱਸ, ਸੱਚ ਦੱਸ ਭੈਣੇ, ਤੇਰੀ ਮਦਦ ਲਈ ਆਏ ਨੇ, ਇਹ ਜਾਣਦੇ ਹੋ ਨਾ ਤੁਸੀਂ ਭੈਣ ਹੋਣਾ ਨੂੰ, ਤਾਂ ਸਾਰਿਆਂ ਨੂੰ ਜਾਣਦੇ ਹੋ ਨਾ, ਤੇਰੇ ਪਿੰਡ ਦੇ ਆ ਨਾ, ਜਾਣਦੇ ਕੌਣ ਆ ਭੈਣ ਜੀ ਸਾਡੇ? ਮੈਂ ਵੇਖਿਆ ਭੋਲੇ ਦਾ ਕਰਤਾ, 4 ਦਿਨ ਹੋਏ ਤੁਹਾਡੇ ਮਗਰ ਫਿਰਦੇ, ਪਤਾ ਕਿ ਮੁੰਡੇ ਮਰ ਜਾਣੇ, ਤੇਰੇ ਮਾਂ ਮੂਹਰੇ ਹੋ ਕੇ ਮਰਨੇ, ਮੈਂ ਤਾਂ ਦੁਖੀ ਹੋ ਗਈ ਤੁਹਾਡੇ ਤੋਂ, 4 ਦਿਨ ਹੋ ਗਏ ਤੁਹਾਡੇ ਮਗਰ ਫਿਰਦੇ, ਕਿਸ ਪਿੰਡ 'ਚ ਨਹੀਂ ਪਤਾ, ਚੁੱਪ ਕਰ ਹਾਂ ਮੁੰਡੇ ਨੂੰ ਸੱਦ, ਇਹ ਤੋਰ ਵਾਹਿਗੁਰੂ ਕਹਿ ਕੇ ਤੇ ਉੱਥੇ ਭਗਤੀ ਕਰੋ। ਤੂੰ ਚਾਹੁੰਦੀ ਹੈ ਭੈਣੇ ਦਿਲੋਂ, ਫਿਰ ਭੈਣ ਮੇਰੀ ਇਹ ਫਰਜ਼ ਸਮਝ ਆਪਦਾ, ਇੱਕ ਮਾਂ ਦਾ ਫਰਜ਼ ਨਿਭਾ, ਅੱਜ ਇੱਕ ਮਾਂ ਦਾ ਫਰਜ਼ ਨਿਭਾ ਦੇ। ਅੱਜ ਕਿੰਨਾ ਪੜ੍ਹੀ ਆ ਤੂੰ ਭੈਣੇ? ਕਿੰਨਾ ਤੂੰ ਮੁੰਡੇ ਕਿੰਨੇ ਪੜ੍ਹੇ? ਛੋਟੇ ਨੇ? ਛੋਟੇ ਨੇ ਕੀ ਕੀਤਾ? ਉਹ ਤਾਂ ਕਹਿੰਦੇ 12 ਸਾਲ ਦਾ ਹੀ ਸੀ ਜਦੋਂ ਲੱਗ ਗਿਆ ਸੀ ਨਸ਼ਾ ਕਰਨ। ਇੰਨਾ ਸਾਰੇ ਲੋਕਾਂ ਸਾਨੂੰ ਵੱਢ ਵੱਢ, ਮੇਰਾ ਬੂਹਾ ਖੜਕਾ ਕੇ ਉਹਦਾ ਖੜਕਾ ਹਾਦੇ ਕੁੜੀ ਨੂੰ, ਮੈਂ ਕਿਹਾ ਉਹਨੂੰ ਵੀ ਤੂੰ ਸਾਡੀ ਮਦਦ, ਤੁਹਾਡੇ ਕੀ ਲੱਗਦੇ ਆ? ਮੇਰੀ ਦਰਾਣੀ ਸੀ। ਅੱਛਾ, ਸਗੀ ਦਰਾਣੀ ਆ? ਹਾਂਜੀ। ਮੇਰੇ ਘਰ ਵਾਲੇ ਨੇ ਪੁੱਛਣਾ ਸਕੇ ਚਾਚੇ ਦੀ ਨੂੰਹ ਨੇ ਰੱਖੇ, ਸਕੇ ਚਾਚੇ ਦੀ ਨੂੰਹ ਆਪਾਂ ਇਹ ਰੱਖਿਆ, ਵਾਹਿਗੁਰੂ ਨਾਮ ਜਪੀਦਾ ਰਾਤ ਦਿਨ, ਵਾਹਿਗੁਰੂ। ਇੱਥੇ ਤਾਂ ਕੋਈ ਵੀ ਇਹਨਾਂ ਦੇ ਸਾਲ ਦੀ ਸਾਰ ਖੰਡਵਾੜ ਤੇ ਨਗਰ ਕੀਰਤਨ ਇਹਨਾਂ ਦੇ ਪੜਾ ਰੱਖਦਾ ਸੀ। ਇਹ ਤਾਂ ਸੋਹਣੇ ਵਾਲੇ। ਅੱਛਾ ਜੀ, ਇਹਨਾਂ ਦੇ ਘਰ ਦੇ ਜਿਹਨੂੰ ਮੈਂ ਕਹਿੰਦੀ ਸੀ, ਮੈਨੂੰ ਉਲਟਾ ਹੀ ਪੈਂਦੀ ਸੀ, ਇੱਕ ਮਾਇਆ ਜਿਹੜੀ ਨਾ ਦਿਮਾਗੇ ਚੜ ਜਾਂਦੀ ਆ, ਮੈਂ ਇਹਨਾਂ ਨੂੰ ਕਹ ਸੱਜੀ ਤੇ ਇਦਾਂ ਨਹੀਂ ਨਹੀਂ, ਚਲੋ ਮੈਂ ਛੱਡ ਦਿੱਤੇ। ਤੀਜਾ ਪੜਾ ਯੂਪੀ ਜੋ ਪੈ ਪੂਏ ਜ਼ਮੀਨ ਜਮੂਨ ਵੇਚੀ ਸੀ, ਉੱਥੋਂ ਵੀ ਜ਼ਮੀਨ ਕਰੋੜਾਂ ਦੀ ਜ਼ਮੀਨ ਵੇਚਤੀ। ਇਹ ਤਾਂ ਇੰਨੀ ਸੋਹਣੀ ਬੀਬੀ ਸੀ ਕੁੜੀ, ਪਤਾ ਨਹੀਂ ਦਿਮਾਗ ਇਹਦੇ ਹੀ ਸੀਗੇ ਭਾਜੀ, ਕਾਕੇ ਵੀ ਇਹਦੇ ਹੀ ਆ, ਜਿੱਦਾਂ ਦੂਏ ਭਰਾ ਦੇ ਤਾਂ 3 ਗੁੱਡੀਆਂ, ਉਹ ਆਪਣੇ ਸਮਝਦਾ ਸੀ ਵੀ ਮੇਰੇ ਕਾਕੇ ਆ। ਇਹ ਨਸ਼ੇ ਕਿਹਨੇ ਲਾਤੇ ਜੀ ਮੁੰਡੇ? ਨਸ਼ਿਆਂ ਵਾਲੇ ਆਉਣ ਲੱਗ ਪਏ ਸੀਗੇ ਇੱਥੇ, ਮੁੰਡਾ ਮੁੱਕ ਗਿਆ, ਇੱਕ ਉਹ ਮੁੱਕ ਗਿਆ, ਇੱਕ ਘੁੰਮਣਾ ਵਾਲਾ ਮੁੰਡਾ ਆ, ਦੇਰ ਮੇਰਾ ਮੁੱਕ ਗਿਆ ਸੀਗਾ, ਛੋਟੀ ਛੋਟੀ ਛੱਡ। ਹਾਂਜੀ, ਇੱਕ ਘੁੰਮਣਾ ਦਾ ਮੁੰਡਾ ਆ, ਉਹਨੂੰ ਠਾ ਵੀ ਹਟੇ ਬਾਹਰੋਂ, ਉਹ ਜਦੋਂ ਨਾਕੇ ਲੱਗ ਦੱਸਿਆ ਉਹਨੂੰ ਠਾ ਹਟੇ, ਇਹ ਤਾਂ ਹਟਦਾ ਕੋਈ, ਤੂੰ ਸਾਡੇ ਪਿੰਡ ਨਹੀਂ ਵੜਦਾ ਹੋਊਗਾ, ਉਹ ਪੱਕਾ ਆਉਂਦਾ ਇੱਥੇ। ਇਹ ਨਾ ਬੈਂਕ 'ਚ ਮੈਂ 4 ਜਿਹੜੇ ਕੱਲ੍ਹ ਮਾਰੇ ਪੁੱਛਿਆ, ਮੈਂ ਕਿੱਥੇ, ਉਹ ਕਹਿੰਦੇ ਤੂੰ ਮਰਨਾ ਵੀ ਉਹਨੂੰ ਕਰੋ ਵੇਖੋ, ਸਭ ਪਿੰਡ ਹੀ ਕਹਿੰਦਾ ਸੀ ਸਾਨੂੰ। ਇਹ ਵੀ ਨਸ਼ਾ ਕਰਦੀ? ਕਰਦੀ ਆ, ਮੈਂ ਮੂੰਹ ਤੇ ਕਹਿੰਦੀ ਪੁੱਤ ਦੱਸ ਸਿੱਧਾ ਮੁੰਡਾ ਦਿੱਤਾ, ਕਰਦੀ ਨਹੀਂ। ਹਾਂ ਨਸ਼ਾ ਤਾਂ ਕਰਦੀ, ਬੋਲ ਕੇ ਦੱਸੂ, ਉਹ ਹੀ ਦੱਸੂਗੀ ਤੂੰ, ਨਹੀਂ ਕਰਦਾ ਬੇਟਾ। ਭੈਣੇ ਮੇਰੀ ਇਹ ਵੀਰ ਆਪਣੇ ਭਰਾ ਆ ਵੱਡੀ, ਭੈਣੇ ਅੱਜ ਅੱਜ ਨਾ ਕਹਿ, ਅੱਜ ਸੱਚ ਦੱਸ ਦੇ। ਮੈਂ ਨਹੀਂ ਕਰਦੀ, ਨਹੀਂ ਨਹੀਂ ਸੰਦੀਪ ਆਖੇ ਲੱਗ, ਤੂੰ ਪਤਾ ਤੂੰ ਤੇ ਕਰਦੀ ਤਾਂ ਲੱਗ ਲੱਗਦਾ ਜ਼ਰੂਰ ਹੈ, ਲੋਕਾਂ ਨੂੰ ਘਰੇ ਵੀ ਨਾ ਕਰੀ, ਇਹ ਵੀ ਕਰ। ਫੇ ਇਦਾਂ ਦੀ ਹੋਈ ਕਿੱਦਾਂ ਤੂੰ, ਕਿੰਜਰਾ ਹੋਈ ਕਿੱਦਾਂ ਤੂੰ, ਇੰਨੀ ਸੋਹਣੀ ਸੀ, ਘਰ ਸਭ ਕੁਝ ਸੀ, ਪੁੱਤ ਜ਼ਮੀਨ ਜਰਾਦਾਰ, ਤੁਸੀਂ ਵੀ ਫਾਈਲ ਪੇਪਰ ਤੇ ਲਾਉਣੇ ਆ, ਇੰਨੀ ਸੋਹਣੀ ਹੈ ਨਾ ਦੇ ਹਵੇਲੀ, ਹਨਾ ਜਾਣ ਕੇ ਇਦਾਂ ਦੀ ਕਿਸੇ ਦੀ ਹੋਣੀ ਨਹੀਂ, ਪੱਕੀ ਹਵੇਲੀ ਆ, ਇਹ ਤਾਂ ਪਸ਼ੂ ਰੱਖਦੀ, ਇਹ ਤਾਂ ਐਸ਼ ਕਰਦੀ ਨੇ ਬੱਚਿਆਂ ਦੇ ਸਿਰ ਤੇ, ਇਹ ਹੀਰੇ ਸੀਗੇ ਕਿਸੇ ਕੋਲ, ਉਹ ਵਾਹਿਗੁਰੂ ਜੀ ਕਹਿ ਰਹੀ ਸਾਡੀ ਪੁੱਤ ਇਹਨਾਂ ਨੂੰ ਸਾਂਭ ਲਾ ਹੁਣ।
दरवाजा नहीं खोलिया मेन उपर दी हाक मर के कह के गई मैं पुत तेरा नहीं सरदा तू सीधी कह दे भी मेरा ब्याह कर दो जो तेरा हो सकता है न्याणे वो सामभ लैन फेरे करवाने ही आ करदी हां ये कहनी नहीं गल झूठ तुहाडे तो झूठ होना चाहिए तू तो पुण करना है नाले बच्चे ने भी ठीक रहना सा तू भी ठीक रहना तेनू भी नाल ही फिर कराने स्नेफ कर लेने ए ना स्नेफ कर दे है भैने करदी हां खत दिया तू भी स्नेफ कर लेनी भैने कर लेंगी है सच बोलो परमात्मा मेरी भैन अज ना मेरी भैन जी अज रब अज तेन रब ने तेरी मदद की नगर पंचायत रब होंगी अज रब मदद करना है तेरी पंचायत मदद करना है तेरी रब मदद करना है दस स्निफ कर दी स्निफ कर दी किन्ने ग्रामी किन्ने ग्रामी किन्ने किन्ने ग्रामी ला लेने रोज दो ग्रामी ला लेने तू है मतलब जो स्निफ करते हैं रोज दिन च मतलब किन्नी बारी कर लेने स्निफ ਕਰਦੇ ਰੋਜ਼ ਨਹੀਂ ਕਿਸੇ ਕਿਸੇ ਟਾਈਮ ਨਹੀਂ ਨਹੀਂ ਐਨਾ ਕਿ ਉਹਦੇ ਬਿਨਾ ਰਹਿ ਹੀ ਨਹੀਂ ਹੁੰਦਾ ਭੈਣੇ ਉਹ ਨਸ਼ਾ ਇਦਾਂ ਦਾ ਦੇਖੋ ਇੱਕ ਵਾਰੀ ਲਵਾਤਾ ਨਾ ਤੀਜੀ ਵਾਰੀ ਤਾਂ ਲੋੜ ਨਹੀਂ ਪੈਂਦੀ ਕਹਿਣ ਦੀ ਲਵਾਉਣ ਦੀ ਪਿੱਛੇ ਰਹਿ ਕਾਕਾ ਪਿੱਛੇ ਦੱਸ ਮੇਰੀ ਭੈਣ ਬਣ ਕੇ ਆਪਾਂ ਤੇਰਾ ਹੱਲ ਕੱਢਾਂਗੇ ਦੇਖ ਤੂੰ ਫਿਰ ਮੰਨ ਲਓ ਤੂੰ ਇਕੱਲੀ ਤੜਫੇਂਗੀ ਘਰੇ ਪਈ ਇੱਥੇ ਤੈਨੂੰ ਮੰਨ ਲਓ ਲੈ ਜਾਵਾਂਗੇ ਉੱਥੇ ਇਲਾਜ ਨਹੀਂ ਕਰਾਵਾਂਗੇ ਜੇ ਤੂੰ ਦੱਸੇਂਗੀ ਤੇਰਾ ਵੀ ਇਲਾਜ ਹੋ ਜੂ ਤੈਨੂੰ ਵੀ ਦਵਾਈ ਮਿਲੂ ਉਹਨਾਂ ਦੀ बस मेरी भैन तू छोटी अज घबराना नहीं गा अज तेरे भले की गल हो जे कि अज तू खुलज गई ना फिर भैने कदे मौका नहीं मिलना मेरी तू भैन आ छोटी तेरी अखा कालिया हुई पी इतों ही दस दया भैने तेन भी पता है नशे की ये नशे की जिड़ी ना शक्ल तो ही दिखने लग जाता आ चीजा कोई अखा के सारे काले हो गए बुल काले हुए पे आ इतने भी नील पिया पिया बत्थे ते भी तेरे नील पिया पिया कुटिया मारदा तेरे क्योंकि जो मुंडे आ जो बराबर नशा कर लग गए नाल बैठ के एको पन्नी ते चलता जो कम उधर भी कि पन्निया पेरे गद्दियां थले कि पन्निया पे तू भैने जो नाल लाउनी है नशा कर दी इन्हां दे फिर बच्चे तो फिर भैने कित्थों सुधर जाणगे बीड़िया सिगरटां स्मोकिंग हाथ ही दसी जांदे भैन दे असि माफी मांगते हैं जी कोई शायद किसी नूं है ना इस गल तो नाराजगी भी लगी हो क्योंकि असं भी इदां दी सानू जिन्नी अकल असी वरत लैने अपनी पर साडा मकसद आ जिहड़ा वो गलत नहीं हैगा आ देखो आ 20 दे नोट आ ना जिहड़े आ दसां दे देखो मच्चे पए ने लै आ दसां दा नोट भी अद्धा आ वा काले हुए पे नोट भी आओ मेरा मालका टीके लाने का समान सारा हाँ देखो इधर पन्नी में पन्नी पई है असीं उही भैण नाल गल्लां करदे सीगे मोमबत्तियां पईआं मैं आ सिगरटां पन्नियां दे काले रंग दियां आ डस्टबिन टेढ़ा कर काका इत्थे इत्थे कर दे इत्थे टेढ़ा देखो आ सारा चिट्टे दियां फॉयल पेपर लैटर देखो किन्ने लाइटर लगे हुए ने है ना
देखो ये पा पा के है ना पीते फॉयल पेपर दे भैन कहती मैं आप स्निफ कर लें की आए देखो की हाल आ सबलों को भन्न वास्ते सबल जाके सैड तक करो काका कि गुस्से जा देखो सबल न भन्नते दरवाजे बारियां भन्न के बढ़ के बेच के आते ने की कहिए जी की कहिए जी देखो आ भैन की पुरानी तस्वीर आ देखो किदा किन्नी सोहनी होंगी सी साडी भैन मनजीत सुरिंदर कौर से सुरजीत कौर है ना सुरजीत कौर भैन की तस्वीर आ मनप्रीत अनप्रीत आ जस्सा वा जसप्रीत आ बाई मनजीता वा अच्छा भी दस दया कहते अच्छा हाँ जिंदर की हाल है भीरे ठीक है देखो भीरे हुणी हर बंदा पिंड दा इक्को ही आके गल कहिंदा वी इन्हां दा एक नंबर दे बंदे सी पिंड चों भले मानस बंदे ते इदां नहीं कहिंदे नगर कीर्तन जदों चलदा सी पहला पड़ा इत्थे लगदा हुंदा सी नगर कीर्तन दा बहुत ज्यादा तां सानूं देख के आप नूं रोणा आउंदा किहड़े कम्मां च फस गए ने भई अग लग गई पंजाब नूं न्याणिआं दा कसूर नहीं ना उस भैण दा कसूर आ गल तां वगदी बलदी हुई अग दा सेका तां फिर भाई लगना ही आ जदों अग बलदी आ ना फिर उहदा सेका तां पैंदा ही पैंदा वा सेक अज इस घर दीआं इह तस्वीरां तुसीं देख के शायद नहीं समझ पाओगे आ बाहरले पासे देखो ग्रिलां किवें पट्टीआं होईआं किवें तोड़ीआं होईआं जिथे लिखाई वालिया किताबा कापियां इस घर च मिलनिया सी इत्थे आ घण पिया देखो किड्डा वड्डा इस थौड़े नाल इस घण दे नाल देखो इह तोड़दे ने ग्रिलां अज ही आह मैनूं लगदा ताजी आ ग्रिल ताजी तोड़ी हुई आ अज ही आ किसी दिन नशे की तोड़ चाह घण भी बेचे आउणगे फिर जिद्दण सारा कुछ तोड़ के हंभ गए ना भी हुण घण की लोड़ नहीं रह गई चिट्टे वाले हालात देख लो चिट्टे वालिआं दे घरां दे विच की आ इह देख लो मुख्यमंत्री साहब ये तो असीं कैप्टन साहब नूं दिखाउणा चाहुंदे जिन्होंने गुटका साहब हत्ते रख के पंज साल सरकार चलाई साढ़े चार साल आ घण आ जी कैप्टन साहब उही घण आ इह गुटका साहब भी इस घर च भी पए ने इस घर दे विच भी आह तुसीं देखो वॉशरूमां दे दरवाजे भी नहीं छड्डे आ वॉशरूम दा दरवाजा भी नहीं हैगा ਤੁਸੀਂ ਦੇਖੋ ਕੋਈ ਦਰਵਾਜ਼ਾ ਨਹੀਂ ਵਾਸ਼ਰੂਮ ਦਾ ਆ ਨਿੱਕੀ ਆਹ ਗ੍ਰਿਲਾਂ ਰਹਿ ਗਈਆਂ ਦੋ ਸ਼ਾਇਦ ਅਗਲਾ ਸਟੈਪ ਇਹਨਾਂ ਦਾ ਹੀ ਸੀ ਇਹਨਾਂ ਨੂੰ ਤੋੜਨਾ ਸੀਗੀਆਂ ਅਤੇ ਘਰ ਦੀ ਕੋਈ ਗ੍ਰਿਲ ਨਹੀਂ ਬਚੀ ਅਤੇ ਆਹ ਦੇਖੋ ਆਹ ਪੰਨੀ ਪਈ ਆ ਇਹਦੇ 'ਤੇ ਲਾਉਂਦੇ ਆ ਜੀ ਇੱਦਾਂ ਇੱਦਾਂ ਚੱਲਦੀ ਆ ਇੱਦਾਂ ਥੱਲੇ ਲਾਈਟਰ ਲਾ ਲਾ ਕੇ ਨਾ ਮਚਾ ਮਚਾ ਕੇ ਆ ਪੀਂਦੇ ਨੇ ਇਹਦੇ ਥੱਲੇ ਅੱਗ ਲਾਉਂਦੇ ਨੇ ਅਤੇ ਐਂ ਉਹ ਨੋਟਾਂ ਦੇ ਨਾਲ ਐਂ ਸੁੰਘਦੇ ਜੀ ਆ ਨੋਟ ਪਏ ਆ ਦਸਾਂ ਦਸਾਂ ਦੇ ਨੋਟ ਮੱਚੇ ਹੋਏ ਪਏ ਨੇ ਇਹਨਾਂ ਨੂੰ ਉਹ ਭੈਣ ਦੀਆਂ ਸਹੇਲੀਆਂ ਵੀ ਮੱਚੀਆਂ ਪਈਆਂ ਬਾਲ ਨਹੀਂ ਹੈਗੇ ਸਹੇਲੀਆਂ ਦੇ ਕਿਉਂਕਿ ਉਹ ਜਦੋਂ ਅੱਗ ਲਾਉਂਦੇ ਲਾਈਟਰ ਦੇ ਨਾਲ ਤਾਂ ਬਾਲ ਮੱਚ ਜਾਂਦੇ ਸਾਰੇ ਅਤੇ ਉਹ ਨੌਜਵਾਨ ਦੋ ਪੁੱਤਾਂ ਦੀ ਉਹ ਮਾਂ ਅਕਣ ਚੱਕ ਕੇ ਲੈ ਕਾਕੇ ਨਹੀਂ ਨਹੀਂ ਆ ਦੇਖੋ ਆ ਸ਼੍ਰੀ ਗੁਟਕਾ ਸਾਹਿਬ ਪਏ ਨੇ ਇਹ ਭੈਣ ਉਹਨਾਂ ਨੇ ਆ ਕੇ ਇਹਨਾਂ ਨੂੰ ਸੰਭਾਲਿਆ ਕਰਪਨ ਸਾਹਿਬ ਤੁਸੀਂ ਸੌਂਹ ਖਾਧੀ ਸੀ ਗੁਟਕਾ ਸਾਹਿਬ ਦੀ ਆ ਦੇਖੋ ਗ੍ਰਿਲਾਂ ਪੱਟ ਕੇ ਵੇਚਤੀਆਂ ਜੀ ਅਨਪ੍ਰੀਤ ਨੇ ਪਿੰਡ ਦੇ ਵਿੱਚ ਕਿੱਡਾ ਉੱਚਾ ਘਰ ਆ ਅੱਜ ਬੜਾ ਜਾਣੀ ਕਿ ਸਾਨੂੰ ਦੁੱਖ ਲੱਗ ਰਿਹਾ ਬੜੀ ਸ਼ਰਮ ਆ ਰਹੀ ਆ ਅੱਜ ਆ ਤਸਵੀਰਾਂ ਦਿਖਾਉਂਦਿਆਂ ਹੋਇਆਂ ਸਾਨੂੰ ਪਰ ਇਹ ਅਸਲ ਤਸਵੀਰਾਂ ਸਾਡੇ ਪੰਜਾਬ ਦੀਆਂ ਅੱਜ ਇਹ ਅਸਲ ਤਸਵੀਰਾਂ ਸਾਡੇ ਸਮਾਜ ਦੀਆਂ ਆ ਪੌੜੀਆਂ ਵੀ ਤੋੜੀਆਂ ਪਈਆਂ ਇੰਨਾ ਸੋਹਣਾ ਪੱਥਰ ਲਾਇਆ ਹੋਇਆ ਨਾ ਲੋਹਾ ਕੱਟਣ ਦੇ ਚੱਕਰ 'ਚ ਨਾ ਪੌੜੀਆਂ ਵੀ ਤੋੜਤੀਆਂ ਜੀ ਸੰਗਮਰਮਰ ਆਹ ਲਾਇਆ ਹੋਇਆ ਜਿਹੜਾ ਕੀ ਕਹਿੰਦੇ ਇਹਨੂੰ ਗ੍ਰੇਨਾਈਟ ਵੀ ਤੋੜਤਾ ਦੇਖੋ ਆ ਦੇਖੋ ਜੀ ਉੱਜੜੇ ਹੋਏ ਵਸਦਿਆਂ ਦੇ ਘਰ ਉੱਜੜੇ ਆ ਜੀ ਇਹ ਵਸਦਿਆਂ ਦੇ ਘਰ ਹੱਸਦੇ ਵਸਦੇ ਘਰ ਵੀ
ਉਜੜੇ ਹੋਏ ਘਰ ਆ ਜੀ ਹੱਸਦੇ ਵੱਸਦੇ ਵੀ ਦੇਖੋ ਆ ਦੇਖੋ ਆ ਗੇਟ ਕਿੰਨਾ ਔਖਾ ਪੱਟਿਆ ਆ ਦੇਖੋ ਉਹ ਬਾਥਰੂਮ ਦੀ ਵੀ ਲੈ ਗਏ ਪੱਟ ਕੇ ਜਿਹੜੀ ਗ੍ਰਿਲ ਸੀਗੀ ਬਾਥਰੂਮ ਦੀ ਆ ਗੇਟ ਸੀ ਆ ਜਿਹੜੀਆਂ ਚਗਾਠਾਂ ਪੱਟਣੀਆਂ ਉੱਪਰੋਂ ਸ਼ੁਰੂ ਕੀਤੀਆਂ ਹੁਣ ਇਹਨਾਂ ਨੇ ਇਹ ਲੋਹੇ ਦੀਆਂ ਚਗਾਠਾਂ ਲਾਈਆਂ ਸੀ ਕਿਸੇ ਟਾਈਮ ਇਹਦੇ ਪਿੱਛੇ ਬਾਈ ਜੀ ਦਾ ਧੰਨਵਾਦ ਆ ਬਾਈ ਜੀ ਦੇ ਵਾਈਫ ਆ ਭੈਣ ਜੀ ਉਹਨਾਂ ਦਾ ਕੀ ਨਾਂ ਤੁਹਾਡੇ ਵਾਈਫ ਦਾ ਕੁਲਵਿੰਦਰ ਕੌਰ ਤੁਹਾਡਾ ਕੀ ਨਾਂ ਸਰ ਬਲਵਿੰਦਰ ਸਿੰਘ ਜੇਲ੍ਹ ਦੇ ਵਿੱਚ ਡਿਊਟੀ ਕਰਦੇ ਨੇ ਵੈਸੇ ਆਪ ਅਤੇ ਅੱਜ ਇਹਨਾਂ ਦੇ ਸਹੁਰੇ ਆ ਇਸ ਪਿੰਡ ਅਤੇ ਉਹ ਭੈਣ ਆ ਜਿਹੜੇ ਕੁਲਵਿੰਦਰ ਕੌਰ ਉਹਨਾਂ ਨੇ ਸਾਨੂੰ ਦੱਸਿਆ ਸੀ ਇਸ ਪਰਿਵਾਰ ਬਾਰੇ ਵੀਡੀਓ ਬਣਾ ਕੇ ਭੇਜੀ ਸੀ ਅਤੇ ਅੱਜ ਵੀਰੇ ਉਹਨਾਂ ਨੂੰ ਵੀ ਛੁੱਟੀ ਸੀਗੀ ਅਤੇ ਅਸੀਂ ਅੱਜ ਇੱਥੇ ਪਹੁੰਚੇ ਹਾਂ ਆਹ ਲੱਜ ਕਾਹਦੇ ਲਈ ਪਾਈ ਹੋਈ ਹੈ ਜੀ ਇਹ ਦੇਖ ਸਕਦੇ ਹੋ ਤੁਸੀਂ ਦੇਖੋ ਉੱਪਰੋਂ ਰੱਸੇ ਪਾਏ ਹੋਏ ਆ ਇੱਥੋਂ ਕੀ ਪੱਟਿਆ ਹੋਇਆ ਇੱਥੇ ਲੋਹੇ ਦੀ ਪੌੜੀ ਲੱਗੀ ਸੀ ਜੀ ਐਂ ਚੜ੍ਹਦੀ ਸੀ ਉਹ ਘੁੰਮ ਕੇ ਐਂ ਉਹ ਉੱਥੇ ਅਤੇ ਆਹ ਲੋਹੇ ਦੀ ਪੌੜੀ ਇੱਥੋਂ ਲਾਹ ਕੇ ਕਿੱਦਾਂ ਲੈ ਕੇ ਗਏ ਹੋਣਗੇ ਥੱਲੇ ਕਿਵੇਂ ਸਿੱਟੀ ਹੋਊਗੀ ਇੱਧਰ ਦੀ ਥੱਲੇ ਵਾਲੇ ਇੱਥੇ ਰਗੜਾਂ ਪਈਆਂ ਹੋਈਆਂ ਆਹ ਦੇਖੋ ਇੱਥੋਂ ਨਹੀਂ ਲੋਹੇ ਦੀ ਪੌੜੀ ਥੱਲੇ ਮਾਰੀ ਹੋਣੀ ਚੱਕ ਕੇ ਉੱਥੋਂ ਕਿਉਂਕਿ ਇਹਨਾਂ ਨੂੰ ਤਾਂ ਲੋਹੇ ਦਾ ਭਾਰ ਚਾਹੀਦਾ ਸੀ ਟੁੱਟਿਆ ਹੋਇਆ ਭਾਰ ਜਾਂ ਸਾਬਤਾ ਭਾਰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਅਤੇ ਖਾਰਕੀਵ ਦੇ ਵਿੱਚ ਸਿੱਟੇ ਹੋਏ ਬੰਬਾਂ ਨੇ ਭਾਅ ਵੀ ਵਧਾਇਆ ਪਿਆ ਲੋਹੇ ਦਾ ਹੁਣ ਲੋਹਾ ਵੀ ਮਹਿੰਗਾ ਹੋਇਆ ਹੋਇਆ ਇਸ ਟਾਈਮ ਉਹ ਦੇਖ ਦੇਖੋ ਰੱਬਾ ਤੂੰ ਕੀ ਬਣ ਗਿਆ ਪੰਜਾਬ ਦਾ ਬਾਈ ਕਿੰਨਾ ਸੋਹਣਾ ਪੱਥਰ ਲਾਇਆ ਬਾਈ ਜੀ ਦੇਖੋ ਹੈ ਨਾ ਗ੍ਰੇਨਾਈਟ ਲੱਗਿਆ ਹੋਇਆ ਕਿਸੇ ਟਾਈਮ ਰੀਝਾਂ ਨਾਲ ਬਣਾਈ ਹੋਈ ਕੋਠੀ ਅੱਜ ਪੁੱਤਾਂ ਨੇ ਖੇਰੂ ਖੇਰੂ ਕਰਤੀ ਬਾਪ ਦੀ ਦਾਦੇ ਦੀ ਰੀਝਾਂ ਨਾਲ ਬਣਾਈ ਹੋਈ ਕੋਠੀ ਪੁੱਤਾਂ ਨੇ ਖੇਰੂ ਖੇਰੀ ਕਰਤੀ ਪਿੱਪਲ ਉੱਗੇ ਫਿਰਦੇ ਨੇ ਬੋਟੇ ਬਰੋਟੇ ਉੱਗੇ ਫਿਰਦੇ ਨੇ ਇਸ ਕੋਠੀ ਦੇ ਵਿੱਚ ਦੇਖੋ ਇੱਧਰ ਦੇਖੋ ਬਾਈ ਬੱਸਦਿਆਂ ਦੇ ਘਰ ਉੱਜੜੇ ਹੋਏ ਆ ਇਹ ਬੱਸਦਿਆਂ ਦੇ ਘਰ ਆ ਦੇਖੋ ਬਣੇ ਬਣਾਏ ਘਰ ਹੀ ਬਾਈ ਐਂ ਬਰਬਾਦ ਕਰੀ ਜਾਂਦੇ ਉਹ ਘਰ ਦੇ ਮਾਲਕ ਜਿਹੜੇ ਚਿੱਟਾ ਲਾਉਣ ਲੱਗ ਗਏ ਉਹ ਮਾਂ ਅਤੇ ਉਹ ਪੁੱਤ ਉਹਦੇ ਦੋ ਰਲ ਕੇ ਇੱਕ ਮਾਂ ਆਪਦੇ ਪੁੱਤ ਨਾਲ ਰਲ ਕੇ ਚਿੱਟਾ ਲਾ ਰਹੀ ਆ ਕਿੱਡੀ ਤਰਾਸਦੀ ਆ ਕਿੱਡੀ ਸ਼ਰਮ ਦੀ ਗੱਲ ਆ ਇੱਕ ਮਾਂ ਮਜਬੂਰ ਆ ਇੱਕ ਪੁੱਤ ਮਜਬੂਰ ਆ ਆਪਣੀ ਮਾਂ ਦੇ ਨਾਲ ਚਿੱਟਾ ਲਾਉਣ ਲਈ ਇੱਕ ਘਰ ਦੀ ਮਾਲਕਣ ਮਜਬੂਰ ਆ ਆਪਣੇ ਘਰ ਦਾ ਉਹ ਇਕੱਲਾ ਇਕੱਲਾ ਬੂਹਾ ਦਰਵਾਜ਼ੀ ਦਰਵਾਜ਼ਾ ਤੋੜ ਤੋੜ ਕੇ ਵੇਚਣ ਲਈ ਪੱਟ ਪੱਟ ਕੇ ਵੇਚਣ ਲਈ ਹੋ ਵਾਹਿਗੁਰੂ ਸਾਡੀਆਂ ਅਕਸਰ ਤੁਸੀਂ ਵੀਡੀਓ ਦੇਖਦੇ ਹਾਂ ਪਰ ਅਸੀਂ ਅੱਜ ਪਹਿਲੀ ਵਾਰੀ ਇਸ ਤਰ੍ਹਾਂ ਦੇ ਕੇਸ ਦੇ ਵਿੱਚ ਆਏ ਹਾਂ ਅਕਸਰ ਅਸੀਂ ਕੋਸ਼ਿਸ਼ ਕਰੀਦੀ ਹੈ ਵੀ ਕਿਸੇ ਦੀ ਹੈਲਪ ਕਰ ਸਕੀਏ ਪਰ ਅੱਜ ਅਸੀਂ ਪੂਰੇ ਪੰਜਾਬ ਦੀ ਮਦਦ ਕਰਨ ਵਾਸਤੇ ਇਹ ਇੱਕ ਉਪਰਾਲਾ ਕੀਤਾ ਰਿਸਕ ਲੈ ਕੇ ਕੀਤਾ ਵੀ ਜੇ ਦੇਖੀ ਜਾਓ ਜੋ ਹੋਊਗਾ ਜਿਹਨੇ ਕੁਛ ਕਹਿਣਾ ਜੋ ਕਹਿੰਦਾ ਕਹਿ ਲਵੇ ਪਰ ਅਸੀਂ ਅੱਜ ਇਹ ਮੁੱਦਾ ਜ਼ਰੂਰ ਪੰਜਾਬ ਸਰਕਾਰ ਦੇ ਮੂਹਰੇ ਰੱਖਾਂਗੇ ਵੀ ਅੱਜ ਇਸ ਸਾਡੇ ਪੰਜਾਬ ਨੂੰ ਬਾਈ ਨਜ਼ਰ ਲੱਗ ਗਈ ਪਹਿਲਾਂ 10 ਸਾਲ ਇੱਕ ਸਰਕਾਰ ਬਣੀ ਉਹ ਆਪਦਾ ਚੱਲ ਆਉਂਦੇ ਰਹੇ 5 ਸਾਲ ਹੁਣ ਆ ਕੇ ਚਲੇ ਗਏ ਉਹ ਚਲਾਈ ਗਏ ਬਾਈ ਹੁਣ ਤੁਹਾਡੀ ਬਣ ਗਈ ਹੈ ਯਾਰ ਹੁਣ ਬਾਈ ਤੁਸੀਂ ਜ਼ਰੂਰ ਕੁਛ ਕਰੋ ਯਾਰ ਅਤੇ ਨਹੀਂ ਤਾਂ ਆਹ ਮਾਫ਼ ਨਹੀਂ ਕਰਨਗੀਆਂ ਮਾਵਾਂ ਜਿਹਦੇ ਭਤੀਜੇ ਆ ਆਹ ਤਾਈ ਆ ਉਹਨਾਂ ਦੀ ਸਕੀ ਤਾਈ ਅਨਪ੍ਰੀਤ ਦੀ ਅਤੇ ਜਸਪ੍ਰੀਤ ਦੀ ਸਕੀ ਤਾਈ ਵਿਚਾਰੀ ਆਪਦੇ ਦਿਓਰ ਦਾ ਘਰ ਉੱਜੜਦਿਆਂ ਦੇਖ ਰਹੀ ਆ ਆਪਣੇ ਭਤੀਜਿਆਂ ਨੂੰ ਆਪਣੀ ਦਰਾਣੀ ਨੂੰ ਨਸ਼ਾ ਕਰਦਿਆਂ ਦੇਖਦੀ ਆ ਭੈਣ ਨੂੰ ਜਦੋਂ ਪੁੱਛਿਆ ਵੀ ਤੁਸੀਂ ਨਸ਼ਾ ਕਰਦੀ ਆ ਪਹਿਲਾਂ ਤਾਂ ਕਹਿੰਦੀ ਮੈਂ ਨਹੀਂ ਕਰਦੀ ਨਸ਼ਾ ਅਤੇ ਪਰ ਜਦੋਂ ਭੈਣ ਨੇ ਕਿਹਾ ਮਾਤਾ ਜੀ ਨੇ ਵੀ ਤੂੰ ਕਰਦੀ ਤਾਂ ਹੈਗੀ ਆ ਫਿਰ ਮੰਨ ਗਈ ਕਹਿੰਦੀ ਕਦੇ ਕਦੇ ਕਰਦੀ ਆ ਹੋਰ ਵੀ ਮਾਨਸਾ ਦੇ ਬੰਦੇ ਆਉਂਦੇ ਉਦੋਂ ਮੈਂ ਕਿਹਾ ਸੀ ਚਾਰ ਬੰਦੇ ਹੋਰ ਫਿਰਦੇ ਸੀ ਦੌੜ ਕੇ ਲੱਠ ਨੂੰ ਵੇਖ ਕੇ ਅੱਛਾ ਉਪਰੇ ਬੰਦੇ ਉਪਰੇ ਬੰਦੇ ਬਹੁਤ ਆਉਂਦੇ ਆ ਆਪਣਾ ਘਰ ਕਿੱਧਰ ਹੈ ਜੀ ਇੱਧਰ ਸਾਡੇ ਇੱਧਰ ਗੁਰਦੁਆਰਾ ਇੱਧਰ ਪਿਛਲੇ ਪਾਸੇ ਦੂਰ ਆ ਥੋੜਾ ਜਿਹਾ
बहुत उपराला किया बी बहुत ज्यादा आयो खालसा जी आज अगे आज तुम भी नौजवान हो आज रे देखो आगे सिखा लो मेरा वीर कि इस पिंड दे विच बई छोटे बच्चे है ना जो देखते होणगे सुनते होणगे मां प्यो तो अज शायद आ देखो मां है माता जी ओ माता जी इत्थे लोहे दी पौड़ी सीगी हां देखो लज्ज किवें पई इत्थों दी लमका के इत्थे सिटी आ हां उत्ते चढ़दे सी इत्थे आ लोहे दी पौड़ी सीगी देखी देखी अच्छा ओके ओके काफी दूर आता ही दूरी है थोड़े घर दी नाल नहीं मैं हुंदे नहीं चार साल के झटका मारा किसे ने कुछ ना चल बंदे ना एक दो बारी मैं कहा कि सुजीत ने को पैसा मरा न्याय साम कहीं तू अपने साम ना कहा मेरे तुम्हारा नहीं मानते होने का इत्थे कहंदे खाड़ा पट्टिया हुंदा सी मुंडियां दा ते इत्थे शाम नूं घुलदे हुंदे सीगे अनप्रीत हुणी उन्होंने तो स्टूडेंट उन्होंने नाल दा क्लासमेट हुण दस के गया बई कहना बई वालीबाल का बड़ा सोहना प्लेयर सी अनप्रीत लकड़ दी आ देखो ओरी ग्रिल ओ नहीं पट्टिया ओदी लकड़ दी करके बारी है जी हां फिर ओ तां होना ही है जी फिर उधर नु चल पैंदा बंदा है ना पैसा कितों भी बनदा उस पासे नु चल जांदा होर भी नौजवान नु सत श्री अकाल पहला तां देखो की हाल होया पिया भाई है ना घर दा छोटे भरावो तुसी भी सियाने थोड़ी भी उम्र है ना ते थोड़े तां हाणी होणगे मुंडे इह थोड़े नाल ही पढ़दे सी किवें सी भाई पढ़ाई पढ़ूई च आ गए मुंडे भाई चलो आ जाओ भाई मिल गए मां दे पुत्तां नूं भी मेरे पंजाब नूं पता नहीं केड़ी कलैणी नजर लग गई सणा हसदा वसदा पंजाब एक गुरु दी नगरी पंजाब सत श्री अकाल भाई जी लड़ना नहीं पुत लड़ना नहीं कहे रहो थोड़े काका नौजवानो माता ओदे पुत तेरी मम्मी आ रे पुत मम्मी तेरी देखो चिट्टे दी गल सुन लो पुत गल सुनो चुप करो ना जायो गल सुनो मेरी कोई नहीं कुटूगा तेनू मेरे होंगे मेरे कौन मारू तेनू गल तो सुनाई गल सुन इधर आ जा गल सुन सैर ते होके गल सुन बाहर फट के
ਪੁੱਤ ਰੌਲਾ ਨਾ ਪਾਓ, ਤੁਹਾਡੇ ਭਲੇ ਵਾਸਤੇ ਆ, ਤੁਹਾਡੇ ਭਲੇ ਵਾਸਤੇ ਆ। ਤੂੰ ਮੈਨੂੰ ਪਛਾਣਦਾ? ਸਾਨੂੰ ਸਾਨੂੰ ਜਾਣਦੇ ਆ ਨਾ? ਮੈਂ ਜਾਣਦਾ। ਬਸ ਫਿਰ ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ। ਮੇਰੀ ਮਾਤਾ ਮਨਾ ਤਾ ਦੇ ਨਾ ਤਾ ਮੰਨ ਗਈ ਆਪਣੇ ਵਾਦਾ ਕਰਨਾ ਤੇ ਛੜਾ ਤੂੰ ਛੜਾ ਨਹੀਂ ਜਾਣਾ ਮੇਰੇ ਪਿੱਛੇ। ਓ ਨਹੀਂ ਤਾਂ ਮਾਰੀ ਜਾਣਾ ਉਹ ਦੇਖੋ ਕਹੀ ਜਾਂਦੀ ਹੈ ਜਾਣ ਨੂੰ ਨਹੀਂ ਜਾਣਾ ਆਪਾਂ ਨਹੀਂ ਜਾਣਾ ਨਹੀਂ ਜਾਣਾ ਨਹੀਂ ਜਾਣਾ ਮੇਰੀ ਮਾਤਾ ਕਹਿੰਦੀ ਨਹੀਂ ਜਾਣਾ ਗੱਲ ਸੁਣ ਲੋ ਗੱਲ ਸੁਣ ਮੇਰੀ ਜੱਸੇ ਹੋਏ ਅੰਮੀ ਨਹੀਂ ਹਸਪੀਟਲ ਜਾਊਂਗਾ ਮੈਂ ਨਹੀਂ ਜਾਣਾ ਅਸੀਂ ਅਸੀਂ ਹਸਪੀਟਲ ਨਹੀਂ ਜਾਣਾ ਮੇਰੇ ਮਾਤਾ ਮੈਂ ਤਾਂ ਜਾਣਾ ਹਸਪਤਾਲ ਜਾਣਾ ਪੁੱਤ ਆਪਾਂ ਪਿੰਪਸ ਹਸਪਤਾਲ ਪਿੰਪਸ ਹਸਪਤਾਲ ਦਾਖਲ ਕਰਾਵਾਂਗੇ ਹਸਪਤਾਲ ਦਾਖਲ ਕਰਾਵਾਂਗੇ ਪੁੱਤ ਉਹ ਰਹਿਣ ਦੇ ਝੱਗੇ ਨਾਲ ਕਮੀਜ਼ਾ ਪਾ ਗਿਆ ਤੇ ਦੇਖ ਲਾ ਕੋਈ ਨੀ ਪੁੱਤ ਤੈਨੂੰ ਹਸਪਤਾਲ ਦਾਖਲ ਕਰਾਉਣਾ ਹਸਪਤਾਲ ਦਾਖਲ ਕਰਾਵਾਂਗੇ ਪੁੱਤ ਹਸਪਤਾਲ ਦਾਖਲ ਕਰਾਵਾਂਗੇ ਪੁੱਤ ਆ ਦੇਖੋ ਪੁੱਤ ਕੀ ਹਾਲ ਹੋਇਆ ਪਿਆ ਤੇਰੀ ਮਾਂ ਡਰੀ ਫਿਰਦੀ ਆ ਪਹਿਲਾਂ ਹੀ ਵਿਚਾਰੀ ਮਾਂ ਦਾ ਵਿਚਾਰੀ ਦਾ ਪਹਿਲਾਂ ਡਰੀ ਫਿਰਦੀ ਆ ਪੁੱਤ ਮੇਰੀ ਦਾਦਾ ਨੂੰ ਪੁੱਛ ਪਹਿਲਾਂ ਪਿੱਛੇ ਹੋ ਜਾ ਪਿੱਛੇ ਹੋ ਜਾ ਪਿੱਛੇ ਹੋ ਜਾ ਪਿੱਛੇ ਹੋ ਜਾ ਅਮਨ ਪਿੱਛੇ ਹੋ ਜਾ ਬਾਹਰ ਗੱਲ ਸੁਣ ਲਾ ਮੇਰੀ ਗੱਲ ਸੁਣ ਲਾ ਕਾਕਾ ਜੀ ਪਿੱਛੇ ਚੱਲੋ ਬਾਹਰ ਚਲੇ ਜਾਓ ਮੈਂ ਕਹਿ ਰਿਹਾ ਨਾ ਅਰਮਾਨ ਬਾਹਰ ਚਲੋ ਦੋ ਮਿੰਟ ਬੰਦ ਕਰ ਦਿਓ ਕੋਈ ਗੱਲ ਨਹੀਂ ਆਪਾਂ ਬਾਅਦ ਚ ਲਾਈਵ ਹੋਵਾਂਗੇ ਜੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਗੱਲ ਇਹ ਤੇ ਬਸ ਇਹ ਬੜਾ ਗੰਭੀਰ ਮੁੱਦਾ ਸਾਡੇ ਸਮਾਜ ਦਾ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਦੁਬਾਰਾ ਸਾਂਝ ਪਾਉਣ ਦੀ ਇਹਨੂੰ ਥੱਲੇ ਕਰ ਲਾ ਬਸ ਇੱਦਾਂ ਚਲੀ ਜਾਂ ਥੱਲੇ ਬੰਦ ਕਰ ਥੱਲੇ ਕਰ ਇੱਥੇ ਨਹੀਂ ਆਉਣਾ ਮੇਰੇ ਕੋਲ ਇੱਥੇ ਚਲੋ ਭੇਜ ਤੇ ਆਪਾਂ ਸਾਰੇ ਬੰਦੇ ਤੂੰ ਮੇਰਾ ਛੋਟਾ ਭਾਈ ਆ ਬਾਈ ਸਾਰੇ ਜਾਣੇ ਥੱਲੇ ਚਲੇ ਜਾਓ ਦੇਖ ਮੇਰੀ ਮੇਰੀ ਸੁਣ ਲੈ ਗੱਲ ਮੇਰੀ ਗੱਲ ਸੁਣ ਅਨਪ੍ਰੀਤ ਸੈਂਟਰ ਨੂੰ ਭੇਜਣਾ ਇੱਕ ਗੱਲ ਸੁਣ ਲਾ ਤੇਰੇ ਨਾਲ ਮੇਰਾ ਵਾਅਦਾ ਇੱਕ ਮੇਰੀ ਸੁਣ ਗੱਲ ਗੱਲ ਸੁਣ ਲੈਗਾ ਗੱਲ ਸੁਣ ਲੈਗਾ ਹਸਪੀਟਲ ਜਾਣਾ ਚਾਹੁੰਦਾ ਗਿੜ ਜਾਣਾ ਆ ਕੰਮ ਨੀ ਤੂੰ ਆਪ ਆਪਦੀ ਮਰਜ਼ੀ ਆ ਤੇਰੇ ਕੀ ਵੱਜਿਆ ਹੋਇਆ ਪਿੱਛੇ ਪਾਣੀ ਪੀ ਲਾਉਂਦਾ ਨੀ ਪੁੱਤ ਕੋਈ ਵੀ ਕਿਸੇ ਨੂੰ ਜੱਸੇ ਪਾਣੀ ਪੀ ਕਾਕਾ ਤੂੰ ਪੜਾਕਾ ਵੇ ਤਾਂ ਪਾਣੀ ਪੀ ਘੁੱਟ ਪਾਣੀ ਪੀ ਜੱਸੇ ਪੁੱਤ ਤੈਨੂੰ ਕਾਹਤੋਂ ਕੁੱਟਣਾ ਅਸੀਂ ਤਾਂ ਪੁੱਤ ਬੁਲਾਉਣ ਭੇਜਿਆ ਸੀ ਤੈਨੂੰ ਫੋਨ ਵੀ ਕੀਤਾ ਸੀਗਾ ਹੁਣ ਪਿੰਡ ਦੇ ਕਈ ਵਾਰੀ ਪਤਾ ਨੀ ਹੁੰਦਾ ਬੰਦਿਆਂ ਦਾ ਸਾਨੂੰ ਪਿੰਡ ਪਿੰਡ ਦਾ ਨੀ ਪਤਾ ਆ ਤਾਂ ਤੇਰੇ ਨਾਲ ਪੜ੍ਹਦਾ ਰਿਹਾ ਬਾਈ ਬਸ ਪੁੰਨ ਤਾਂ ਵਾਹਿਗੁਰੂ ਨੇ ਕਰਾਉਣਾ ਲੈ ਕੇ ਜਾਣਾ ਹੀ ਪੈਣਾ ਫਿਰ ਕੋਈ ਨਾ ਕਰਦੇ ਆਪਾਂ ਖੜ ਜਾਓ ਇੱਕ ਮਿੰਟ ਖੜ ਜਾਓ ਥੋੜਾ ਦੇਖਦੇ ਆ ਬੜਿਆ ਕੇ ਦੇਖਦੇ ਜੇ ਨਹੀਂ ਆਉਣਗੇ ਲੋਡ ਫਿਰ ਕਰ ਲਾਂਗੇ ਬੜਿਆ ਕੇ ਦੇਖਦੇ ਇੱਕ ਨਾ ਉਹੀ ਹੈ ਜੀ ਚਿੱਟੇ ਵਾਲੇ ਉੱਥੇ ਚੱਕੇ ਸੀ ਕਾਗਜ਼ ਜੀ ਨੋਟ ਜੇ ਸੀ ਜਿਹੜੇ ਉਹ ਲਿਫਾਫੇ 'ਚ ਪਾ ਲਓ ਜੀ ਉਹ ਥੋੜ੍ਹਾ ਜਿਹਾ ਸਮਾਨ ਜਿਹਾ ਚੱਕ ਕੇ ਫਾਈਲ ਫੁਲ ਪੇਪਰ ਜੇ ਥੋੜ੍ਹੇ ਜਿਹੇ ਪ੍ਰੂਫ ਦੇ ਤੌਰ 'ਤੇ ਲਿਫਾਫੇ 'ਚ ਪਾ ਲਓ ਹਾਂ ਪਾ ਲਓ ਲਿਫਾਫੇ 'ਚ
ਬਿਲਕੁਲ ਬਾਪੂ ਜੀ, ਅਸੀਂ ਵੀ ਇਹੀ ਚਾਹੁੰਦੇ ਹਾਂ ਨਗਰ ਤੁਹਾਡੇ ਨਗਰ ਕਰਕੇ ਅਸੀਂ ਆਏ ਨਹੀਂ ਬਾਪੂ ਜੀ, ਇਹਨਾਂ ਦੀ ਦੇਖ ਕੇ ਤਕਲੀਫ ਹੋਈ, ਅਸੀਂ ਆਏ ਹਾਂ। ਦੇਖੋ ਇੱਕ ਤਿੰਨੇ ਹੀ ਹਾਂ, ਮਾਮ ਦਾ ਕੀ ਹਾਲ ਹੋਇਆ ਪਿਆ ਵਿਚਾਰੀ ਦਾ, ਨਾਲਾਂ ਨੂੜਾਂ ਗਲੀਆਂ ਪਈਆਂ, ਪੈਰਾਂ ਦੀਆਂ ਨਾੜਾਂ 'ਚ ਵੀ ਟੀਕੇ ਲਾਉਂਦੀ ਆ ਭੈਣ, ਯਾਨੀ ਕਿ ਕੀ ਕਹੀਏ ਜੀ, ਬਸ ਤੁਹਾਡੇ ਦਰਸ਼ਨ ਵੀ ਹੋ ਗਏ। ਨਹੀਂ ਦਰਸ਼ਨ ਤਾਂ ਅਸੀਂ ਤੁਹਾਡੇ ਕਰਨੇ ਸੀਗੇ ਬਾਈ। ਹਾਂਜੀ ਸਤਿ ਸ਼੍ਰੀ ਅਕਾਲ। ਹਾਂਜੀ ਕੋਈ ਨਾ, ਬੜੇ ਆਬੜੂ ਕਿਹਾ ਜੀ ਇਹਨਾਂ, ਹੁਣ ਚਿੱਟਾ ਲਾ ਕੇ ਆਏ ਨੇ ਹੁਣੇ ਹੀ ਉਹ, ਕਹਿੰਦੇ ਤਾਜ਼ਾ ਹਜੇ ਥੋੜ੍ਹਾ ਜਿਹਾ ਹੋ ਜਾਣਗੇ ਠੰਡੇ 10 ਮਿੰਟ ਦੇ, ਕਿਉਂਕਿ ਇਹਨਾਂ ਬੜੇ ਆਉਂਦੇ ਆ, ਕਿਉਂਕਿ ਇਹ ਸਾਈਕੋਲੋਜਿਕ ਇਫੈਕਟ ਵੀ ਹੁੰਦਾ ਦੱਸਦੇ ਆ ਬਾਈ। ਮਨਜੀਤਾ ਕਹਿੰਦੇ ਬਹੁਤ ਵਧੀਆ ਬੰਦਾ, ਉਹ ਮੁੰਡੇ ਦੀ ਫੋਟੋ ਲੱਗੀ ਆ ਮੈਂ ਰਿਹਾ ਉਹਦੇ ਨਾਲ, ਮੈਨੂੰ ਪਤਾ। ਅੱਛਾ ਜੀ, ਬਹੁਤ ਵਧੀਆ, ਮੈਨੂੰ ਪਤਾ ਉਹ ਕਿੱਦਾਂ ਦਾ ਬੰਦਾ ਸੀ, ਗਰੀਬ ਦੀ ਮਦਦ ਕਰਨ ਵਾਲਾ ਸੀ, ਅੱਜ ਸਵਾਹ ਵੀ ਨਹੀਂ ਛੱਡੀ ਨੀ ਛੱਡੀ। ਸਹੀ ਗੱਲ ਆ ਬਾਈ, ਦੇਖੋ ਹਾਲਾਤ ਕੀ ਕੀਤੇ ਆ ਨੀ, ਉਹਦਾ ਦਾਦੀ ਆ ਜਾਂਦੀ ਪ੍ਰਵਾਹੇ ਨਾਲ ਕਰਦਾ, ਉਹ ਨਹੀਂ ਪ੍ਰਵਾਹ ਕਰਦਾ ਕਿਸੇ ਦੀ, ਆ ਜਿਹੜੀ ਤੀਵੀ ਆ ਹੱਥ ਲਾਈ ਮਿਲੀ ਹੁੰਦੀ ਸੀ, ਅਸੀਂ ਪਿੱਛੇ ਖੜਦੇ ਹੁੰਦੇ ਸੀ ਉੱਥੇ, ਹਾਕ ਮਾਰਨੀ ਸਾਥੀ ਨਾਲ, ਉਹਨਾਂ ਨੇ ਘਰ ਹੈਗਾ ਫੇਰ ਜਾਣਾ, ਇਹ ਤਾਂ ਨਹੀਂ ਜਾਣਾ ਇਦਾਂ ਦੀ ਸਾਰੇ ਗੇਟ ਗ੍ਰੈਂਡਾਂ ਸਾਨੂੰ ਕਿਸੇ ਨੇ ਵੀਡੀਓ ਪਾਈ ਸੀ ਜੀ, ਇਹ ਸਾਰੇ ਸਾਡੇ ਹੱਥ ਦੀਆਂ ਲੱਗੀਆਂ ਆ ਉਹਦੇ ਦੀ। ਅੱਛਾ ਜੀ, ਨਾਲ ਮੈਂ ਤੇ ਹੁਣ ਸਾਰੀਆਂ ਪੱਟਤੀਆਂ ਨੇ, ਕੋਈ ਲੋਹਾ ਇੰਨਾ ਵੀ ਨਹੀਂ ਰਿਹਾ। ਮੈਂ ਥੋੜਾ ਸ਼ਾਂਤ, ਮੈਂ ਤੁਹਾਨੂੰ ਥੋੜੇ ਸ਼ਾਂਤ ਹੋ ਲੈਣ ਦੀ ਹੈ, ਤੈਨੂੰ ਲੱਗਦਾ ਅਸੀਂ ਸੈਂਟਰ ਵਾਲੇ ਆ, ਇੱਧਰ ਦੇ ਤਰੀਕੇ ਤੁਸੀਂ ਸਾਵੇ ਦੇਣਾ, ਮੈਂ ਤੁਹਾਨੂੰ ਗੱਲਾਂ ਹੀ ਪਤਾ ਹੀ ਹੁੰਦਾ, ਪਰ ਆਪਾਂ ਕੋਈ ਚੱਕਰ ਪੁੱਤ, ਮੇਰੀ ਰਿਟਾਂ ਰਟਾਂ ਦਾ ਕੁਛ ਨੀ ਹੁੰਦਾ, ਪਰ ਮੇਰੀ ਇੱਧਰ ਗੱਲ ਸੁਣਨਾ, ਅਸੀਂ ਸੈਂਟਰ ਤੋਂ ਨਹੀਂ ਆਏ, ਤੂੰ ਸਾਨੂੰ ਜਾਣਦਾ ਕਿ ਨਹੀਂ, ਤੂੰ ਸਾਨੂੰ ਜਾਣਦਾ ਵੀਰੇ, ਮੇਰਾ ਨਾਂ ਗੁਰਪ੍ਰੀਤ ਆ, ਤੂੰ ਸੁਣ ਲੈ ਗੱਲ ਮੇਰੀ ਧਿਆਨ ਨਾਲ, ਮੇਰੀ ਸੁਣ ਲੈ ਗੱਲ ਨਾ, ਹੁਣ ਸਾਡੇ ਉੱਥੇ ਚਿੱਟੇ ਵਾਲੇ, ਅਸੀਂ ਉੱਥੇ ਗੱਲ ਤਾਂ ਸੁਣ ਲਾ, ਅਸੀਂ ਉੱਥੇ ਚਿੱਟੇ ਵਾਲੇ ਨੀ ਰੱਖਦੇ, ਅਸੀਂ ਉੱਥੇ ਚਿੱਟੇ ਵਾਲੇ ਨੀ ਰੱਖਦੇ, ਸਾਡੇ ਕੋਲ ਤਾਂ ਬੰਦੇ ਲਵਾਰ ਸੀ ਜਿਹੜੇ ਕੀੜੇ ਪੈਣ ਵਾਲੇ ਜਾਂ ਕੋਈ ਹੋਰ ਏਦਾਂ ਦੇ ਮਿਲੇ। ਸਿਰਫ ਮੈਂ ਚਾਹੁੰਦਾ ਗੱਲ ਸੁਣ ਲਾ ਹੁਣ ਮੇਰੀ, ਵੀ ਜੇ ਤੂੰ ਠੀਕ ਹੋਣਾ ਚਾਹੁੰਦਾ ਗੱਲ ਸੁਣ ਲਾ, ਵੀ ਜੇ ਹੁਣ ਤੂੰ ਠੀਕ ਹੋਣਾ ਚਾਹੁੰਦਾ ਵੀ ਤੂੰ ਉੱਥੇ ਸਾਡੇ ਨਾਲ ਰਹਿ ਕੇ ਸੇਵਾ ਕਰਾ, ਦਵਾਈ ਲੈ ਲਾ, ਪੈਰਾਸੀਟਾਮੋਲ ਥੋੜੀ, ਜਿਹੜੀ ਤੇਰਾ ਸਰੀਰ ਨਾ ਟੁੱਟੇ, ਜਿਹਦੇ ਨਾਲ ਤੇਰੀ ਜਿਹੜੀ ਚੀਜ਼ ਤੇਰਾ ਸਰੀਰ ਨਾ ਟੁੱਟੇ, ਜਿਹੜੀ ਚੀਜ਼ ਨਾ, ਗੱਲ ਸੁਣ ਲਾ, ਜਿਹੜਾ ਤੇਰਾ ਸਰੀਰ ਨਾ ਟੁੱਟੇ ਉਹ ਦਵਾਈ ਦੇਊ ਡਾਕਟਰ, 10 ਦਿਨ ਦਾਖਲ ਰੱਖਾਂਗੇ, ਉਹ ਸਰੀਰ ਤੇਰਾ ਸੈੱਟ ਹੋਜੂ, ਤੂੰ ਸਾਡੇ ਕੋਲ ਰਹਿ ਕੇ ਉੱਥੇ ਸੇਵਾ, ਅਸੀਂ ਕੋਈ ਬੰਦ 'ਚ ਨਹੀਂ ਰੱਖਦੇ, ਖੁੱਲ੼ਾ ਓਪਨ, ਐਂ ਨਹੀਂ ਵੀ ਕਮਰੇ ਬੰਦ ਆ, ਕੋਈ ਸੈਂਟਰ ਨਹੀਂ ਹੈਗਾ ਉਹ, ਸਾਡੇ ਕੋਲ ਤਾਂ ਵੀਰੇ ਸੈਂਟਰ ਜਾਂਦਾ ਮਰਜ਼ੀ ਨਾਲ ਜਾਂਦਾ, ਸੈਂਟਰ ਨਹੀਂ ਰਹਿਣਾ, ਮੈਂ ਕਦੇ ਇੱਦਾਂ ਦੀ ਗੱਲ ਨਹੀਂ, ਮੈਂ ਭੱਜ ਗਿਆ ਕਦੇ, ਭੱਜਿਆ ਨਹੀਂ, ਮੇਰਾ ਰਿਕਾਰਡ ਆ, ਅੱਜ ਤੇ ਆ ਮਾਲ ਪਰ ਛੋਟੇ ਨੰਗਲ ਮੈਂ ਸੈਂਟਰ ਕੱਟੇ ਆ, ਬੱਬੂ ਹੋਣਾ ਦੇ ਉਹ ਯਾਰ, ਉਹ ਸੈਂਟਰਾਂ ਤੋਂ ਕੀ ਕਰਾਉਣਾ, ਜੇ ਸੈਂਟਰਾਂ ਛੱਡਦਾ ਫਿਰ ਤੂੰ, ਫਿਰ ਛੱਡ ਗਿਆ ਤੂੰ ਭਾਜੀ, ਇੱਥੇ ਵੀ ਅਸੀਂ ਚਾਹੁੰਦੇ ਆ ਛੱਡ ਦੂੰਗਾ, ਅਸੀਂ ਤੂੰ ਜੇ ਛੱਡਣਾ ਚਾਹੁੰਦਾ ਤਾਂ ਛੁੱਟੇ ਜਾਣਾ, ਫਿਰ ਮੈਂ ਘਰ ਵੀ ਛੱਡ ਦਾ, ਫਿਰ ਮੈਂ ਉਹ ਕਹਿੰਦਾ ਵੀ ਤੂੰ ਜੇ ਛੱਡਣਾ ਚਾਹੇਗਾ ਤਾਂ ਛੁੱਟਣਾ ਹੈ ਭਾਜੀ, ਮੈਂ ਤੁਸੀਂ ਮਨੁੱਖਤਾ ਦੀ ਸੇਵਾ ਕਰੋ ਭਾਜੀ, ਮੈਂ ਨਹੀਂ ਜਾ ਸਕਦਾ, ਪਰ ਛੋਟੇ ਵੀਰਾਂ ਦੀ ਸੇਵਾ ਨਾ ਕਰੋ, ਕਈ ਜਾਣ ਲੋਕ ਵੀਰੇ ਜੀ, ਅਸੀਂ ਉਸ ਚੱਕਰ ਚ ਹੁੰਦੇ ਸੀ, ਕਾਹਤੋਂ ਆਉਂਦੇ ਇੱਥੇ, ਆਪਣਾ ਵਿਚਾ ਜੋ ਕੀਤਾ ਜਿੱਦਾਂ ਵੀ, ਮੈਂ ਚੋਰੀ ਨੀ ਕਦੀ ਕੀਤੀ, ਪੁੱਛ ਕੇ ਆ ਪੰਚਾਇਤ ਖੜੀ ਪਿੰਡ ਦੀ, ਚੋਰੀ ਕਦੀ ਕੀਤੀ ਆ ਕੀਤੀ ਅੰਕਲ, ਚੋਰੀ ਦੱਸ ਦੇ ਕਿਸੇ ਨਾਲ ਲੜਿਆ, ਵਾਧੂ ਉਸਦੇ ਬਿਨਾ ਗੱਲੋਂ ਦੱਸ ਕਦੀ ਅੰਕਲ ਮੈਂ ਬਿਨਾ ਗੱਲੋਂ ਲੜਿਆ, ਆ ਪਿੰਡ ਮੇਰੇ ਨਾਲ ਹੱਥੋਂ ਭਾਈ ਹੋਇਆ, ਮੈਂ ਤਾਂ ਕਰਕੇ ਉਹਨਾਂ ਹੋਇਆ, ਮੈਂ ਲੱਕੀ ਨੂੰ ਕਿਹਾ, ਮੈਂ ਕਿਹਾ ਮੈਂ ਚੱਲੂਗਾ ਤੇ ਨਾ, ਪਰ ਮੈਂ ਹੁਣ ਜਾਣਾ ਨੀ, ਜੋ ਮਰਜ਼ੀ ਗੱਲ ਹੋ ਸਾਰੀ ਸਿਫਤ ਕਰਦੇ ਪਿੰਡ ਦੇ, ਮਾੜਾ ਨੀ ਕਰਦੇ ਤੁਹਾਡਾ, ਉਹ ਭੈਣ ਚੋ ਭਲਵਾਨ ਜਿਹਾ ਕੀ ਸਮਝਦਾ ਆਪਣਿਆਂ ਨੂੰ, ਜੇ ਮੈਂ ਤਗੜਾ ਆ ਤਾਂ ਮੈਂ ਉਹਦੇ ਮਾਰ ਦੂੰਗਾ, ਜੋ ਦੋ ਚਾਰ ਇੱਕ ਤਿੰਨ ਮਾਰੂਗਾ ਤਾਂ ਦੋ ਤਾਂ ਖਾਧੀਆਂ ਹੀ ਆ,
जीत दे मुंडे ने मारी इहदे भी पैणी आ मैं भी मारूंगा मेरे च पेड़ा मारिया ने मैं भी मार मैं क्या भी नहीं कुछ मैं जाना नहीं मैं अंकल नु क्या जीत अंकल मेरी गल किसी ने नहीं मारिया मैं नहीं जीत अंकल नु मैं क्या मेरी गल सुन लकी मैं जीत अंकल नु क्या मैं क्या अंकल अद्धा घंटा हो गया मैं तेरे नाल चलदा इहने बिना पुछया मेरी गल तां सुन मैं क्या अंकल तेरे नाल चलदा हुणे इह मनजिंदर आया बिना पुछे मेरी गल तां सुन ला मैं मनजिंदर आया बिना पुछे इहने सिद्धिया तेरे सामने आके मारन लगा होर कुछ ना गल ना बात चलो गलती नहीं गलती चपेड़ा मैं मार देना पंचायत जे उन्हें पिछे जाना जाओ बिछा वीर तेरे भले वास्ते आया जे मैं आंटी जे मैं सेंटर च 6 महीने कट सकदा 3 महीने मैं जेल नहीं कट सकदा आंटी नु की दुख है आंटी नु की दुख आ देख आंटी नु की दुख है नहीं मैं इन्ना ना इतनी इज्जत करदा अंकल दी इतनी इज्जत कीती इस बंदे मेनू आ उम्मीद ही नहीं सी आंटी ए बंदा इदा करूगा सारा तेरा भला ए आ जी अंकल दा मुंडा इदा करू मेनू उम्मीद ही नहीं सी आंटी ए मैं जाना नहीं आगा मैं उन्हां नु साथरी गल कह के आंटी नु साथरी गल कह के सारे हौली हौली समझा के मना के लगे भैन चाहती है ना भी असी सेंटर जाना वा मतलब उन्होंने ए लगता भी खाली सेंटर तो आए असी भी सेंटर च लैके जाएंगे क्योंकि सेंटर तो बिना उन्होंने भी पता कोई होर नशा छुड़ाने वाला कोई सिस्टम है नहीं गा तो असी भी नहीं तुहानू पता नशा छुड़ाने वाले नू रख दे जां नशा छुड़ाने वाले दी मदद कर दे पर असी इन्हां दी एक मदद ही करनी है यह भी असी तो इन्हां नू चक के इत्थों होस्पिटल च एडमिट करावांगे चाहे वह जलंधर पिम्स होस्पिटल कहिंदे उत्थे जाना उत्थे करा दांगे लुधियाने जाणगे तो लुधियाने CMC जां दीपक च करा दांगे जिथे इन्हां दा चंगा इलाज होगा चंगी इन्हां दी सेहत बण जू तिने मां पुत भैन चाहुंदी है भी मैं छड्डणा वा ओह कहिंदी है ना मां उन्हां दी चाहुंदी है भी मेरे पुत्तां दा भी छुट जावे पर हुण थोड़ा जिहा किसी गल्लों गुस्से हो गए पिंड दे मुंडे जदों उत्थों बुला के लियाए लैण गए उन्होंने मार मूर दिता कि हथ चकता तो वह भी गलत गल है है ना भी हथ भी नहीं चकना चाहिए सी चलो क्योंकि पर चाहे वह माड़े या चंगे या ठीक है उन्होंने इन्हों की नौजवानों की कोई गलती नहीं नशे नशा नहीं है बीमारी आ उन्होंने बीमारी भी इदा की लग गई है वह मजबूरन उन्होंने हम सारा कुछ करना पै रहा वा पर गल ये भी इन्हों प्यार किसी तरीके अभी बड़िया के लैके जावे जहाँ एडमिट कराइए पंचायत सारी नाल पिंड खड़ा देखो सारा है ना ते फिर हल निकलना तो सुभाविक आ हल तो निकल ही आऊगा इस गल का क्योंकि ये तो छोटी गल आ जी उन्होंने दाखिल करवाना वड्डी गल तो यह भी जवाब देख रहा तुहानू ये कल्ले इस घर की गल नहीं हैगी कल्ले इस माणक पिंड की गल नहीं गी एक पिंडो पिंडी आ हालात ने बाई जी कल्ली ये गल अज असी एक कपूरथले डिस्ट्रिक्ट नहीं कर रहे गल कर रहे हैं पंजाब की गल कर रहे हैं अज निगरते हुए पंजाब की अज कोठियां दे छत्तां ते घोड़ियां दियां देखो लोग लाउंदे ने अज उस पंजाब दा जिथे पलवान हुंदे सी जिथे लुटियां पैंदियां सी जिथे मारदा जमामे जट मेले जांदा सी अज उन्हां घरां दी आ हालत हो गई है जी जमीन जायदाद सब कुछ बर्बाद हो गया बई कोठी दा खेरू खेरू करती है बस अज साडी छोटी जी एक कोशिश नूं कबूल करो कोई गलती हो गई हो माफ़ी मंगते हैं कोई शायद किसी ए लग्या हो असी किसी का दिल दिखाया जां असी कोई कानून की लंघना करती आ क्योंकि असी अणजाण आ माफ़ी मंगते हैं इस गल की असी भी पहली बार इस तरह के मुद्दे दे विच दखल दिता पर मजबूर सी जदों पता लग गया एक माँ अपने पुत्तां दे नाल नशा करती है चिट्टा लाउंदी है टीके लाउंदी आ तां सानू मजबूरन अज इत्थे आउणा पिया ते बस साडीआं इन्नीआं कु बेनतीआं जी ते असी अगली वीडियो भी जल्दी तुहाडे नाल सांझी करांगे भी किद्दां अनप्रीत नूं ते जसप्रीत नूं बड़िया के लैके जांदे किन्ने हाइपर ने उह किन्ने गुस्से च ने क्योंकि हुणे ही उह नशा ला के टीका कर ला के आए ने तो उहदे करके उह पूरे हाइपर ने इस टाइम
ਤੇ ਅਸੀਂ ਉਹਨਾਂ ਨੂੰ ਵੜਿਆ ਕੇ ਥੋੜ੍ਹਾ ਸ਼ਾਂਤ ਕਰਕੇ ਠੰਡਾ ਕਰਕੇ ਲੈ ਕੇ ਜਾਵਾਂਗੇ। ਅਤੇ ਇਹ ਵੱਡੀ ਗੱਲ ਇਹ ਨਹੀਂ ਵੀ ਅਨਪ੍ਰੀਤ ਨੂੰ ਅਤੇ ਜਸਪ੍ਰੀਤ ਨੂੰ ਕਿਵੇਂ ਲੈ ਕੇ ਜਾਵਾਂਗੇ, ਵੱਡੀ ਗੱਲ ਇਹ ਆ ਵੀ ਅਨਪ੍ਰੀਤ ਅਤੇ ਜਸਪ੍ਰੀਤ ਬਹੁਤ ਨੇ ਬਾਈ ਪੰਜਾਬ 'ਚ, ਹੱਥੀ ਜੋੜ ਕੇ ਬੇਨਤੀ ਆ ਬਾਈ ਬਹੁਤ ਨੇ ਜਿਨ੍ਹਾਂ ਨੂੰ ਬਚਾਉਣਾ ਵਾ। ਕੋਈ ਕਦਮ ਚੁੱਕੋ ਜੀ, ਜਲਦੀ ਕਦਮ ਚੁੱਕੋ, ਕੋਈ ਨਹੀਂ ਤਾਂ ਬਹੁਤ ਮਾਵਾਂ ਦੇ ਪੁੱਤ ਮਰ ਜਾਣਗੇ। ਜੇ ਮਾਵਾਂ ਹੀ ਲਾਉਣ ਲੱਗ ਗਈਆਂ ਤਾਂ ਬਚਿਆ ਹੀ ਕਿੱਥੇ, ਜੇ ਪੰਜਾਬ ਦੀ ਉਹ ਕੁੱਖ ਚਿੱਟਾ ਦਾ ਟੀਕਾ ਲਾਉਣ ਲੱਗ ਗਈ ਤਾਂ ਫਿਰ ਬਚੂ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਕਰਦੇ ਬੰਦ ਪ੍ਰੋਗਰਾਮ ਸਾਹਿਬ ਦੀ ਸਿੱਟੀਏ ਗੱਡੀ ਜੀ, ਉਹਨਾਂ ਨੇ ਨਹੀਂ ਮੰਨਣਾ ਜੀ। ਕੋਈ ਨਾ, ਆਪਾਂ ਵੀਰੇ ਸਮਝਾਉਂਦੇ ਹਾਂ। ਤਾਜ਼ਾ ਖਬਰਾਂ ਤੇ ਨਵੀਆਂ ਜਾਣਕਾਰੀ ਭਰਪੂਰ ਵੀਡੀਓਜ਼ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਯੂਟਿਊਬ ਚੈਨਲ ਪ੍ਰਾਈਡ ਪੰਜਾਬ ਟੀਵੀ, ਤੇ ਸਾਡਾ ਫੇਸਬੁੱਕ ਪੇਜ ਪ੍ਰਾਈਡ ਪੰਜਾਬ ਟੀਵੀ ਨੂੰ ਫੋਲੋ ਜ਼ਰੂਰ ਕਰੋ ਤੇ ਨਾਲ ਹੀ ਨਾਲ ਇਸ ਨੂੰ ਲਾਈਕ ਵੀ ਕਰ ਲਵੋ।